ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਕੈਨੇਡਾ ਦੇ ਕੁਝ ਮਾਮਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪਹਿਲੀ ਗੱਲਬਾਤ ਅੱਜ ਤੁਹਾਡੇ ਨਾਲ ਕਰਨੀ ਹੈ ਬਰਫ਼ਬਾਰੀ ਦੀ ਜਿਹੜੀ ਚੇਤਾਵਨੀ ਹੈ BC ਦੇ ਵਿੱਚ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜੀ ਗੱਲਬਾਤ ਪਲਾਸਟਿਕ ਬੈਨ ਬਾਰੇ ਕਰਨੀ ਹੈ। ਟਿਮ ਹਾਰਟਨ ਨੇ ਆਪਣੀ ਨਵੀਂ ਨੀਤੀ ਐਲਾਨ ਕੀਤੀ ਹੈ ਜਿਹੜੀ ਸਿੰਗਲ ਯੂਜ਼ ਪਲਾਸਟਿਕ ਉਹਨਾਂ ਨੇ ਬੰਦ ਕਰ ਦੇਣੀ ਹੈ। ਤੀਜੀ ਗੱਲਬਾਤ ਚੀਨ ਦੇ ਵਿੱਚ ਕਰੋਨੇ ਦੀ ਹਲਚਲ ਬਾਰੇ ਆ। ਚੌਥੀ ਗੱਲਬਾਤ ਕੈਨੇਡਾ ਦੇ ਵਿੱਚ ਘਰ ਖਰੀਦਣ ਸੰਬੰਧੀ ਜਿਹੜੀ ਫੋਰਨ ਬਾਇਰ ਆ ਉਹਦੇ ਲਈ ਨਵੇਂ ਐਲਾਨ ਕੀ ਆ। ਪੰਜਵਾਂ ਮਾਮਲਾ ਜਿਹੜਾ ਅੱਜ ਕੈਨੇਡਾ ਦੇ ਵਿੱਚ ਬੱਚਿਆਂ ਦੀ ਦਵਾਈ ਸੰਬੰਧੀ ਸਾਡੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਮਹੱਤਵਪੂਰਨ ਬਿਆਨ ਦਿੱਤਾ ਆ। ਇਸੇ ਤਰ੍ਹਾਂ ਜਿਹੜੀ ਛੇਵੀਂ ਗੱਲਬਾਤ ਆ ਉਹ ਕੈਨੇਡਾ ਦੇ ਵਿੱਚ ਕੋਵਿਡ ਨਾਲ ਲੜਨ ਦੇ ਲਈ ਦੁਬਾਰਾ ਤਿਆਰੀ ਕੀਤੀ ਜਾ ਰਹੀ ਆ। ਸੱਤਵੀਂ ਗੱਲਬਾਤ ਏਅਰਲਾਈਨਾਂ ਬਾਰੇ ਕਰਨੀ ਹੈ। ਜਿਹੜੀਆਂ ਸਸਤੀਆਂ ਏਅਰਲਾਈਨਾਂ ਨੇ ਇਹਨਾਂ ਨੇ ਪਿਛਲੇ ਸਾਲਾਂ ਦੇ ਵਿੱਚ ਲੋਕਾਂ ਨੂੰ ਵੱਧ ਪਰੇਸ਼ਾਨ ਕੀਤਾ। ਅੱਠਵੀਂ ਗੱਲਬਾਤ ਕ੍ਰਿਸਮਸ ਦੌਰਾਨ ਖਾਸ ਕਿਸਮ ਦੇ ਸਕੈਮ ਲੋਕਾਂ ਦੇ ਨਾਲ ਹੋ ਰਹੇ ਆ, ਇਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਅਤੇ ਨੌਵਾਂ ਮਾਮਲਾ ਜੇਕਰ ਸਾਡੇ ਕੋਲ ਸਮਾਂ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਵੈਕਸੀਨ ਕਾਰਨ ਕੁਝ ਲੋਕਾਂ ਨੂੰ ਜਿਨ੍ਹਾਂ ਦੇ ਸਰੀਰ ਦਾ ਨੁਕਸਾਨ ਹੋ ਗਿਆ ਸੀ, ਸਰਕਾਰ ਉਹਨਾਂ ਦੀ ਕਿਸ ਤਰੀਕੇ ਨਾਲ ਹੁਣ ਮਦਦ ਕਰ ਰਹੀ ਹੈ। ਸਭ ਤੋਂ ਪਹਿਲੀ ਗੱਲਬਾਤ ਮੌਸਮ ਬਾਰੇ। ਮੌਸਮ ਤੁਹਾਨੂੰ ਪਤਾ ਇਸ ਵੇਲੇ ਖਰਾਬ ਆ ਅਤੇ ਅੱਜ ਰਾਤ ਨੂੰ ਸਨੋਫਾਲ ਕਾਫੀ ਜ਼ਿਆਦਾ ਦੱਸੀ ਹੈ, ਜਿਹੜੀ ਕਿ ਅੱਧੀ ਕੁ ਰਾਤ ਨੂੰ ਸ਼ੁਰੂ ਹੋ ਜਾਣੀ। ਇਹਦੇ ਨਾਲ ਨਾਲ ਮੀਂਹ ਵੀ ਦੱਸ ਰਹੇ ਆ, ਪਰ ਫਿਰ ਜਿਹੜੀ ਸਨੋ ਆ ਉਹ 30 ਸੈਂਟੀਮੀਟਰ ਤੱਕ ਦੱਸੀ ਜਾ ਰਹੀ ਹੈ ਔਰ ਬੜੀ ਜਾਣਕਾਰੀ ਬਦਲ ਰਹੀ ਆ ਇਨਵਾਇਰਮੈਂਟ ਕੈਨੇਡਾ ਦੀ। ਲੋਕ ਡਰੇ ਪਏ ਆ ਪਿਛਲੇ ਸਨੋਫਾਲ ਤੋਂ ਕਿ ਇਸ ਤਰੀਕੇ ਦੇ ਨਾਲ ਇਹਦੇ ਨਾਲ ਡੀਲ ਕੀਤਾ ਜਾਂਦਾ। ਇਕੱਲੇ ਇੱਥੇ ਫਰੇਜ਼ਰ ਵੈਲੀ ਜਾਂ ਮੈਟਰੋ ਵੈਨਕੂਵਰ ਦੇ ਵਿੱਚ ਹੀ ਨਹੀਂ, BC ਦੇ ਜਿਹੜੇ ਸਾਊਥ ਕੋਸਟ ਆ ਉਹ ਸਾਰੇ ਦੇ ਸਾਰਾ ਜਿਹੜਾ ਇਹਦੇ ਨਾਲ ਹੈਵੀ ਸਨੋਫਾਲ ਦੇ ਨਾਲ ਇਸ ਵੇਲੇ ਡੀਲ ਕਰੂਗਾ। ਇਨਵਾਇਰਮੈਂਟ ਕੈਨੇਡਾ ਨੇ ਕਿਹਾ ਕਿ ਜਿਹੜਾ ਸਿਗਨੀਫਿਕੈਂਟ ਵਿੰਟਰ ਸਟਰੋਮ ਆ ਉਹ ਇਸ ਵੇਲੇ ਵਿੰਟਰੀ ਵੈਦਰ ਆ ਸਕਦਾ ਹੈ ਰੀਜਨ ਦੇ ਵਿੱਚ ਅੱਜ ਰਾਤ ਤੋਂ ਸ਼ੁਰੂ ਹੋ ਕੇ, ਜਾਣੀ ਵੀਰਵਾਰ ਰਾਤ ਤੋਂ ਸ਼ੁਰੂ ਹੋ ਕੇ, ਅਤੇ ਇਹ ਵੀਕਐਂਡ ਇਸ ਤਰੀਕੇ ਨਾਲ ਰਹਿਣਾ ਆ। ਖਾਸ ਕਰ ਮੈਟਰੋ ਵੈਨਕੂਵਰ ਆਈਲੈਂਡ, ਫਰੇਜ਼ਰ ਵੈਲੀ ਜਾਂ ਇਹ ਸਾਰੀਆਂ ਥਾਵਾਂ ਦੇ ਉੱਤੇ ਜਿਹੜੀ ਆ ਸਨੋਫਾਲ ਦੱਸੀ ਜਾ ਰਹੀ ਆ 10 ਤੋਂ 20 ਸੈਂਟੀਮੀਟਰ ਅਤੇ ਕਿਤੇ 30 ਸੈਂਟੀਮੀਟਰ ਵੀ ਦੱਸੀ ਜਾ ਰਹੀ ਆ। ਮੌਸਮ ਬਹੁਤ ਖਰਾਬ ਹੋਣਾ ਆ ਇਸ ਸਮੇਂ ਦੇ ਵਿੱਚ, ਅਤੇ ਟਰੈਵਲ ਕਰਨ ਦੇ ਲਈ ਖਾਸ ਤੌਰ ਦੇ ਉੱਤੇ ਆਪਣਾ ਬਚਾਅ ਰੱਖਿਆ ਜਾਵੇ। ਔਰ ਇਹ ਸਨੋ ਜਿਹੜੀ ਆਈਸ ਪੈਲਟਸ ਦੇ ਨਾਲ ਮਿਕਸ ਹੋਊਗੀ ਜਿਹੜੀ ਅੱਜ ਪੈਣੀ ਆ। ਸੋ ਕਿਤੇ ਨਾ ਕਿਤੇ ਆਈਸ ਪੈਲਟਸ, ਸਨੋ ਦੇ ਵਿੱਚ ਮੀਂਹ ਵੀ ਦੱਸਿਆ ਜਾ ਰਿਹਾ, ਪਰ ਹਵਾ ਬਹੁਤ ਫਰੀਜ਼ਿੰਗ ਹੋਣੀ ਆ ਅਤੇ ਜਿਹਨੇ ਮਤਲਬ ਠੰਡ ਬਹੁਤ ਜ਼ਿਆਦਾ ਕਰ ਦੇਣੀ ਆ। ਅਤੇ ਜਿਹੜਾ ਸਨੋ ਤੋਂ ਇਹ ਚੰਗੀ ਗੱਲ ਇਹ ਆ ਕਿ ਬਰਫ਼ਬਾਰੀ ਦੇ ਨਾਲ ਹੀ ਮੀਂਹ ਆ ਸ਼ੁੱਕਰਵਾਰ ਨੂੰ, ਮਤਲਬ ਕੱਲ੍ਹ ਨੂੰ, ਜਿਹਦਾ ਮਤਲਬ ਇਹ ਆ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਇਹਦੇ ਤੋਂ ਛੁਟਕਾਰਾ ਮਿਲ ਜੂਗਾ। ਪਰ ਰਾਤ ਨੂੰ ਸਨੋ ਹੈਗੀ ਆ। ਸਵੇਰੇ ਜਿਹਨਾਂ ਨੇ ਅਰਲੀ ਬਾਹਰ ਜਾਣਾ ਜਾਂ ਰਾਤ ਵਾਲੇ ਆਪਣਾ ਬਚਾਅ ਰੱਖਣ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਉਂਕਿ ਹਵਾਵਾਂ ਵੀ ਬਹੁਤ ਤੇਜ਼ ਵਗਣੀਆਂ ਆ ਅਤੇ ਇਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਆ ਕਿ ਟ੍ਰੈਫਿਕ ਦੇ ਉੱਤੇ ਬਹੁਤ ਵੱਡਾ ਅਸਰ ਪਊਗਾ। ਲੋਕਾਂ ਨੂੰ ਕਿਹਾ ਜਾ ਰਿਹਾ ਕਿ ਗੱਡੀਆਂ ਦੇ ਟਾਇਰ ਜਿਹੜੇ ਆ ਉਹ ਦੇਖ ਲੈ ਜਾਣ, ਤਾਂ ਹੀ ਜਿਹੜਾ ਹਾਈਵੇਜ਼ ਦੇ ਉੱਤੇ ਜਾਂ ਕਿਸੇ ਵੀ ਸਨੋ ਵਾਲੇ ਇਲਾਕੇ ਦੇ ਵਿੱਚ, ਕਿਉਂਕਿ ਮੇਨ ਸਟਰੀਟਸ ਦੇ ਉੱਤੋਂ ਸਨੋ ਹਟਾ ਲਈ ਜਾਂਦੀ ਹੈ, ਅੰਦਰ ਜਾ ਕੇ ਸਲੋ ਨਹੀਂ ਹਟਾਈ ਜਾਂਦੀ। ਅਤੇ ਉੱਥੇ ਕਈ ਵਾਰੀ ਜਿਹੜੇ ਦੂਜੇ ਟਾਇਰ ਆ ਉਹ ਕੰਮ ਵੀ ਨਹੀਂ ਕਰਦੇ। ਅਤੇ ਜਿਹਨਾਂ ਨੂੰ ਅਸੀਂ ਇਹ ਵੀ ਨਾਲ ਖਾਸ ਤੌਰ 'ਤੇ ਦੱਸਿਆ ਜਾ ਰਿਹਾ ਕਿ ਸਨੋ ਟਾਇਰ ਦਾ ਮਤਲਬ ਸਨੋ ਟਾਇਰ ਆ, ਜਿਹਨੂੰ ਤੁਸੀਂ 4 ਸੀਜ਼ਨ ਟਾਇਰ ਕਹਿ ਰਹੇ ਹੋ ਜਾਂ ਆਲ ਸੀਜ਼ਨ ਟਾਇਰ ਕਹਿ ਰਹੇ ਹੋ, ਉਹ ਅਸਲ 'ਚ 3 ਸੀਜ਼ਨ ਟਾਇਰ ਨੇ। ਸਨੋ ਵਾਲੇ ਸੀਜ਼ਨ ਦੇ ਵਿੱਚ ਉਹ ਕੰਮ ਨਹੀਂ ਕਰਦੇ। ਅਤੇ ਦੂਜਾ ਇਹ ਆ ਕਿ ਇਹਦੇ ਨਾਲ ਨਾਲ ਇਨਵਾਇਰਮੈਂਟ ਕੈਨੇਡਾ ਵਾਰਨਿੰਗ ਦੇ ਰਿਹਾ ਕਿ ਜਿਹੜੀ -20 ਡਿਗਰੀ ਸਾਊਥ ਵੈਸਟ ਦੇ ਵਿੱਚ, -35 ਡਿਗਰੀ ਸੈਂਟੀਗ੍ਰੇਡ, ਅਤੇ ਸਦਰਨ ਇੰਟੀਰੀਅਰ ਦੇ ਉੱਤੇ -40 ਡਿਗਰੀ ਜਿਹੜਾ ਟੈਂਪਰੇਚਰ ਵੀ ਇਹਨਾਂ ਥਾਵਾਂ ਦੇ ਉੱਤੇ ਹੋ ਸਕਦਾ ਆ। ਪਹਿਲਾਂ ਜਿਹੜਾ ਕੋਕੋਹਿਲਾ ਹਾਈਵੇ ਸੀਗਾ ਹੋਪ ਅਤੇ ਮੇਰਠ ਦੇ ਵਿਚਕਾਰ ਬੰਦ ਕਰ ਦਿੱਤਾ ਸੀ, ਬਾਅਦ ਦੇ ਵਿੱਚ ਇਹਨੂੰ ਖੋਲ੍ਹ ਦਿੱਤਾ ਗਿਆ ਆ। ਇਹਨੂੰ ਅੱਜ ਸਵੇਰੇ 7 ਵਜੇ ਜਿਹੜਾ ਡਰਾਈਵ BC ਆ ਉਹਦੇ ਦੱਸਣ ਅਨੁਸਾਰ ਅੱਜ ਸਵੇਰੇ 7 ਵਜੇ ਕੋਕੋਹਿਲਾ ਹਾਈਵੇ ਨੂੰ ਖੋਲ੍ਹ ਦਿੱਤਾ ਗਿਆ ਸੀ। ਹਾਈਵੇ 3 ਜਿਹੜਾ ਆ ਉਹ ਬੰਦ ਕੀਤਾ ਗਿਆ ਸੀ ਦੋਵੇਂ ਡਾਇਰੈਕਸ਼ਨ ਦੇ ਵਿੱਚ, ਅਤੇ ਜਿਹਦੇ ਵਿੱਚ ਵਹੀਕਲਸ ਇੰਸੀਡੈਂਟ ਉਸ ਥਾਂ ਦੇ ਉੱਤੇ ਹੋਇਆ ਸੀ। ਫਲਾਈਟ ਅਤੇ ਫੈਰੀਜ਼ ਬਹੁਤ ਸਾਰੀਆਂ ਕੈਂਸਲ ਹੋਣਗੀਆਂ ਕਿਉਂਕਿ ਸਨੋ ਬਹੁਤ ਜ਼ਿਆਦਾ ਪੈਣੀ ਆ, ਅਤੇ ਇਹਦੇ ਨਾਲ BC ਦੇ ਸਾਊਥ ਕੋਸਟ ਦੇ ਉੱਤੇ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ 'ਤੇ ਟੈਂਪਰੇਰੀ ਉਹਨਾਂ ਨੇ ਲਿਮਿਟ ਕਰ ਦਿੱਤੀ ਕਿ ਇੰਨੀਆਂ ਫਲਾਈਟ ਹੀ ਇੱਥੇ ਆ ਸਕਦੀਆਂ ਅਤੇ ਇੰਨੀਆਂ ਹੀ ਇੱਥੋਂ ਜਾ ਸਕਦੀਆਂ। 17 ਏਅਰਲਾਈਨ ਦੇ ਉੱਤੇ ਅਸਰ ਪੈਣਾ। 30 ਫਲਾਈਟ ਜਿਹੜੀਆਂ ਇਸ ਵੇਲੇ ਜਿਹੜੀਆਂ ਦੱਸਿਆ ਜਾ ਰਹੀਆਂ ਕਿ ਸਿੱਧੀਆਂ ਇਹਨਾਂ ਦੇ ਉੱਤੇ ਪ੍ਰਭਾਵ ਪਊਗਾ, ਜਿਹੜੀਆਂ ਇੱਥੋਂ ਡਿਪਾਰਟ ਵੀ ਹੋਣੀਆਂ ਆ। ਬੁੱਧਵਾਰ ਰਾਤ ਨੂੰ, ਜਾਣੀ ਕਿ ਕੱਲ੍ਹ ਰਾਤ ਨੂੰ ਜਿਹੜੀਆਂ BC ਫੈਰੀ ਸੀਗੀਆਂ ਇਹ ਕੈਂਸਲ ਕੀਤੀਆਂ ਸੀ। 2 ਥਰਸਡੇ ਸਵੇਰੇ ਜਿਹੜੀਆਂ ਸੇਲਿੰਗ ਸੀਗੀਆਂ ਉਹ ਕੁਛ ਕੈਂਸਲ ਹੋਈਆਂ। ਮੈਟਰੋ ਵੈਨਕੂਵਰ ਅਤੇ ਨਨਾਮੋ ਦੇ ਵਿਚਕਾਰ ਸਵੇਰ ਵਾਲੀ ਜਿਹੜੀ 5:15 ਵਜੇ ਵਾਲੀ ਸੇਲਿੰਗ ਸੀਗੀ ਉਹ, ਅਤੇ ਮੁੜ ਕੇ 7:45 ਵਜੇ ਵਾਲੀ ਇਹ ਕੈਂਸਲ ਕੀਤੀਆਂ ਗਈਆਂ ਸੀ। ਟਰੈਵਲਰਸ ਨੂੰ ਜਿਹੜਾ ਕਿਹਾ ਗਿਆ ਸੀ ਕਿ ਤੁਸੀਂ ਦੂਜੇ ਰੂਟ ਥਾਣੀ ਆ ਸਕਦੇ ਆ,
ਕਿ ਜਿਹੜੇ ਹੋਰਸ਼ੂ ਬੇ ਆ ਉੱਥੋਂ ਡਿਪਾਰਟ ਕਰਕੇ ਜਾਂ ਆਲਟਰਨੇਟਿਵ BC ਫੈਰੀਜ਼ ਦੇ ਵਾਲੇ ਜਿਹੜੇ ਹੋਰ ਲੈ ਕੇ ਤੁਸੀਂ ਉਧਰਲੇ ਪਾਸੇ ਪਹੁੰਚ ਸਕਦੇ ਆ। ਸੋ ਮੌਸਮ ਦਾ ਜਿੱਥੇ ਖਿਆਲ ਰੱਖਣੀ ਕਿ ਉੱਥੇ ਲੋਕਾਂ ਨੂੰ ਰਿਮਾਈਂਡ ਵੀ ਕਰਵਾਇਆ ਜਾ ਰਿਹਾ ਕਿ ਜਦੋਂ ਗੱਡੀ ਲੈ ਕੇ ਜਾਂਦੇ ਤਾਂ ਉਹਦੇ ਉੱਤੇ ਸਨੋ ਚੰਗੀ ਤਰ੍ਹਾਂ ਰਿਮੂਵ ਕਰ ਲਈ ਜਾਵੇ। ਸਿਰਫ ਤੁਸੀਂ ਆਪਣੇ ਅੱਗਿਓਂ ਹੀ ਜਿਹੜਾ ਸ਼ੀਸ਼ਾ ਹੈ ਉਹਨੂੰ ਸਾਫ਼ ਕਰਕੇ ਨਾ ਤੁਰ ਪਓ। ਜਿਹੜੀ ਤੁਹਾਡੇ ਉੱਤੇ ਸਨੋ ਪਈ ਆ ਰੂਫ ਦੇ ਉੱਤੇ ਉਹ ਥੱਲੇ ਆ ਸਕਦੀ ਹੈ, ਕਿਸੇ ਥਾਂ ਦੇ ਉੱਤੇ ਤੁਹਾਨੂੰ ਟਿਕਟ ਵੀ ਮਿਲ ਸਕਦੀ ਆ। ਇਸੇ ਤਰ੍ਹਾਂ ਹੀ ਤੁਹਾਡੇ ਘਰਾਂ ਦੇ ਮੂਹਰੇ ਜਿਹੜਾ ਡਰਾਈਵੇ ਆ ਉਹਨੂੰ ਸਾਫ਼ ਕਰੋ ਨਾ ਕਰੋ ਤੁਸੀਂ, ਪਰ ਜਿਹੜਾ ਸਾਈਡ ਵਾਕ ਆ ਉਹਨੂੰ ਸਾਫ਼ ਕਰਨਾ ਜ਼ਰੂਰੀ ਆ। ਉਹ ਤੁਹਾਡੀ ਜ਼ਿੰਮੇਵਾਰੀ ਘਰ ਵਾਲਿਆਂ ਦੀ, ਉਹ ਸਾਈਡ ਵਾਕ ਨੂੰ ਸਾਫ਼ ਕਰਨਾ। ਜੇ ਨਹੀਂ ਕਰਦੇ ਤਾਂ ਉਹਦੇ ਲਈ ਜੁਰਮਾਨਾ ਹੋ ਸਕਦਾ। ਟਿਪਸ ਦੱਸੀਆਂ ਜਾ ਰਹੀਆਂ ਕਿ ਕਿਹਦਾ ਖਿਆਲ ਰੱਖੋ। ਕਹਿੰਦੇ ਵੀ ਪੈਂਗੂਨ ਵਾਂਗੂ ਵਾਕ ਕਰੋ। ਜੇ ਤੁਹਾਨੂੰ ਇਸ ਆਈਸੀ ਜਿਹੜਾ ਰੋਡ ਆ ਜਾਂ ਉਹਦੇ ਉੱਤੇ ਕਿਤੇ ਵਾਕ ਕਰਨਾ ਪੈ ਰਿਹਾ ਆ ਅਤੇ ਜਿਹੜਾ ਕੋਈ ਨਾ ਕੋਈ ਚੀਜ਼ ਆਲੇ ਦੁਆਲੇ ਫੜ ਕੇ ਰੱਖੋ। ਤੁਹਾਡੇ ਕੋਲ ਜਿਹੜੀ ਕੋਈ ਹੈਗੀ ਆ ਸਾਈਡਸ ਨੂੰ ਕਿਸੇ ਤਰ੍ਹਾਂ ਫੜ ਕੇ ਫਿਰ ਤੁਰੋ, ਹੌਲੀ ਤੁਰੋ, ਫਲੈਟ ਫੁੱਟ ਦੇ ਨਾਲ ਜਿਹੜਾ ਤੁਰੋ ਅਤੇ ਜਿਹੜੇ ਸ਼ਾਰਟ ਸਟੈਪਸ ਲਓ। ਇਸੇ ਤਰ੍ਹਾਂ ਇਹ ਵੀ ਕਿਹਾ ਜਾ ਰਿਹਾ ਕਿ ਕੋਈ ਨਾ ਕੋਈ ਸਪੋਰਟ ਆਪਣੇ ਕੋਲ ਜਿਹੜੀ ਆਈਸੀ ਬਾਕਸ ਨੇ ਇੱਥੇ ਲੈ ਕੇ ਤੁਰੋ। ਜਿਹੜੀਆਂ ਸਲਿੱਪਰੀ ਸਲੋਪਸ ਨੇ ਖਾਸ ਤੌਰ 'ਤੇ ਉੱਥੇ ਲੋਕ ਸਲਿੱਪ ਬਹੁਤ ਕਰ ਰਹੇ ਆ ਅਤੇ ਡਿੱਗ ਰਹੇ ਆ, ਅਤੇ ਸੈਂਡ ਕਹਿੰਦੇ ਥੋੜ੍ਹੀ ਜਿਹੀ ਕੋਲ ਰੱਖੀ ਜਾ ਸਕਦੀ ਆ ਅਤੇ ਡੀ-ਆਈਸਰ ਨਾ ਵਰਤੋ ਕਮਰਸ਼ੀਅਲ, ਕਿਉਂਕਿ ਉਹਦੇ ਲਈ ਗਲਵਜ਼ ਦੀ ਲੋੜ ਹੁੰਦੀ ਆ। ਦੂਜਾ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਸਕੀ ਨੋਲਸ ਨੇ ਉਹ ਵਰਤੇ ਜਾ ਸਕਦੇ, ਹੱਥਾਂ ਦੇ ਵਿੱਚ ਫੜ ਕੇ ਜਾਓਗੇ ਤੁਸੀਂ ਬਚਾਅ ਹੋ ਸਕਦਾ, ਕਿਉਂਕਿ ਜਿਹੜੀ ਬਲੈਕ ਆਈਸ ਆ ਇਹਦੇ ਉੱਤੋਂ ਡਿੱਗ ਕੇ ਸੱਟ ਬਹੁਤ ਜ਼ਿਆਦਾ ਲੱਗਦੀ ਹੈ ਅਤੇ ਕਈ ਤਰ੍ਹਾਂ ਦੀਆਂ ਫਿਰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਸੋ ਦੂਜਾ ਕਹਿੰਦੇ ਵੀ ਜੇ ਤੁਹਾਨੂੰ ਉੱਥੇ ਲੱਗਦਾ ਹੈ ਕਿ ਸਿੱਧਾ ਰਸਤੇ ਦੇ ਉੱਤੇ ਸਿੱਧੀ ਉਹ ਬਰਫ਼ ਜੰਮ ਕੇ ਅਤੇ ਪੂਰੇ ਦਾ ਪੂਰਾ ਉਹ ਸ਼ੀਸ਼ੇ ਵਰਗੀ ਹੋ ਚੁੱਕੀ ਹੈ, ਥੋੜ੍ਹਾ ਜਿਹਾ ਪਾਸੇ ਦੀ ਚਲੇ ਜਾਓ ਜਿੱਥੇ ਥੋੜ੍ਹੀ ਜਿਹੀ ਅਟਰੈਕਸ਼ਨ ਹੈਗੀ ਆ, ਉੱਥੋਂ ਨਿਕਲ ਜਾਓ। ਦੂਜਾ ਕਹਿੰਦੇ ਜਿਹੜੇ ਫੁੱਟਵੀਅਰ ਆ ਤੁਹਾਡੇ ਉਹ ਪ੍ਰੋਪਰ ਹੋਣੇ ਚਾਹੀਦੇ ਆ, ਤਾਂ ਹੀ ਜਿਹੜੇ ਆ ਉਹਦੇ ਵਿੱਚ ਫ੍ਰਿਕਸ਼ਨ ਹੋਊਗੀ ਤਾਂ ਤੁਸੀਂ ਚੰਗੀ ਤਰ੍ਹਾਂ ਜਾ ਸਕਦੇ ਹੋ। ਛੋਟੀਆਂ ਛੋਟੀਆਂ ਗੱਲਾਂ ਦਾ ਥੋੜ੍ਹੇ ਸਮੇਂ ਦੇ ਲਈ ਧਿਆਨ ਰੱਖਿਆ ਜਾਵੇ, ਕਿਉਂਕਿ ਮੌਸਮ ਮੁੜ ਕੇ ਠੀਕ ਠਾਕ ਹੋ ਜਾਣਾ। ਪਰ ਬਹੁਤ ਅੱਜ ਦੇ ਆ ਜਿਹੜੇ 2 ਦਿਨ ਨੇ ਕਾਫੀ ਜ਼ਿਆਦਾ ਖਤਰਨਾਕ ਦੱਸੇ ਜਾ ਰਹੇ, ਔਰ ਕਈ ਦਹਾਕਿਆਂ ਬਾਅਦ ਇਸ ਵੇਲੇ ਕ੍ਰਿਸਮਸ ਦੇ ਉੱਤੇ ਇੰਨੀ ਠੰਡ ਪੈਣੀ ਆ, ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਜਿਹੜੇ ਕ੍ਰਿਸਮਸ ਇਹਦੇ ਨਾਲ ਹੀ ਬਣ ਜਾਣੀ। ਪਿਛਲੇ ਕਾਫੀ ਸਮੇਂ ਤੋਂ ਕੈਨੇਡਾ ਦੇ ਵਿੱਚ ਗੱਲਬਾਤ ਚੱਲਦੀ ਆਉਂਦੀ ਆ ਕਿ ਜਿਹੜੀ ਸਿੰਗਲ ਯੂਜ਼ ਪਲਾਸਟਿਕ ਆ ਇਹਨੂੰ ਬੈਨ ਕਰ ਦੇਣਾ ਚਾਹੀਦਾ। ਕਰ ਦਿੱਤੀ ਗਈ ਆ 21 ਤਰੀਕ ਤੋਂ 21 ਦਸੰਬਰ ਤੋਂ ਕੋਈ ਵੀ ਇਹਦੀ ਇੰਪੋਰਟ ਕਰਨਾ, ਇਹਨੂੰ ਐਕਸਪੋਰਟ ਕਰਨਾ ਜਾਂ ਇਹਦਾ ਕੁਛ ਕਰਨਾ, ਇਹਨੂੰ ਤੁਸੀਂ ਇਹਨੂੰ ਬਣਾਉਣਾ, ਇਹਦੇ ਉੱਤੇ ਪਾਬੰਦੀ ਲੱਗ ਚੁੱਕੀ ਆ। ਹੁਣ ਇਹਦੇ ਲਈ ਵੱਖ-ਵੱਖ ਜਿਹੜੇ ਲੋਕ ਨੇ ਵੱਖ-ਵੱਖ ਤਰ੍ਹਾਂ ਦੇ ਆਪਣੇ ਇਹਦੇ ਲਈ ਤਿਆਰੀ ਕੀਤੇ ਜਾ ਰਹੇ। ਹਾਲਾਂਕਿ ਵਰਤੋਂ 'ਚ ਹਜੇ ਵੀ ਕੀਤੀ ਜਾ ਸਕਦੀ ਆ, ਪਰ ਨਾ ਇੱਥੇ ਬਣਨੀ ਆ ਅਤੇ ਨਾ ਬਾਹਰੋਂ ਆਉਣੀ ਆ। ਸਿੰਗਲ ਯੂਜ਼ ਪਲਾਸਟਿਕ ਜਿਵੇਂ ਸਟੇਰਰ ਨੇ ਜਿਹਦੇ ਨਾਲ ਆਪਾਂ ਉਹ ਕਰਦੇ ਹਾਂ, ਸਟਰॉ ਆ, ਇਹਨਾਂ ਸਾਰੀਆਂ ਚੀਜ਼ਾਂ ਦੀ ਮਤਲਬ ਆਲਟਰਨੇਟ ਲੱਭੇ ਜਾ ਰਹੇ ਆ। ਟਿਮ ਹਾਰਟਨ ਜਿਹੜੀ ਕਿ ਬਹੁਤ ਵੱਡੀ ਕਾਫੀ ਚੇਨ ਆ, ਉਹਨਾਂ ਨੇ ਈਕੋ ਫਰੈਂਡਲੀ ਆਪਣੀਆਂ ਚੇਂਜਸ ਕਟਲਰੀ ਦੇ ਵਿੱਚ ਕਰਨ ਦੇ ਲਈ ਦੱਸੀਆਂ ਕਿ ਜਿਹੜੀ ਲਿਡ ਆ ਉੱਤੇ ਲਾਇਆ ਉਹਨੂੰ ਵੀ ਉਹਨਾਂ ਨੇ ਬਦਲ ਦੇਣਾ ਆ, ਸੈਂਡਵਿਚ ਰੈਪ ਆ ਉਹ ਵੀ ਬਦਲ ਦੇਣਾ ਆ। ਇਹ ਕਹਿੰਦੇ ਵੀ 2023 ਦੇ ਸ਼ੁਰੂ ਦੇ ਵਿੱਚ ਹੀ ਅਗਲੇ ਸਾਲ ਅਸੀਂ ਕਰ ਦੇਣੀ ਆ। 20 ਦਸੰਬਰ ਨੂੰ ਉਹਨੇ ਅਨਾਊਂਸਮੈਂਟ ਕੀਤੀ ਹੈ, ਜਿੱਦਣ ਫੈਡਰਲ ਸਰਕਾਰ ਨੇ ਬੈਨ ਕੀਤਾ ਇਹ ਇੰਪੋਰਟ ਅਤੇ ਮੈਨੂਫੈਕਚਰਿੰਗ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ। ਇਹਦੇ ਵਿੱਚ ਉਹ ਕਹਿੰਦੇ ਪਲਾਸਟਿਕ ਚੈੱਕਆਊਟ ਬੈਗ, ਕਟਲਰੀ, ਫੂਡ ਸਰਵਿਸ ਵੇਅਰਸ ਅਤੇ ਜਾਂ ਜਿਹੜੇ ਦੂਜੀ ਹੈਗੀ ਆ ਉਹਨਾਂ ਸਾਰਿਆਂ ਦੇ ਉੱਤੇ ਪਾਬੰਦੀ ਲਾਈ ਗਈ ਹੈ। ਟਿਮ ਹਾਰਟਨ ਦੀ 4000 ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਲੋਕੇਸ਼ਨਸ ਨੇ ਅਤੇ ਇਹਨਾਂ ਨੇ ਜਨਵਰੀ 'ਚ ਸਵਿੱਚ ਕਰਨਾ ਸ਼ੁਰੂ ਕਰ ਦੇਣਾ। ਜਿਹੜੀ ਪਲਾਸਟਿਕ ਕਟਲਰੀ ਆ ਉਹਨੂੰ ਜਾਂ ਲਿਡਸ ਨੇ ਜਿਹੜੇ ਉਹਦੇ ਉੱਤੇ ਢੱਕਣ ਜੇ ਦੇਣ ਵਾਲੇ, ਇਹਨੂੰ ਇਹ ਲੱਕੜ ਜਾਂ ਫਾਈਬਰ ਦੇ ਵਿੱਚ ਤਬਦੀਲ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਚੀਜ਼ਾਂ ਦੇ ਬਣਾ ਕੇ ਲਿਆਂਦੇ ਜਾਣ ਅਤੇ ਜਿਹੜੇ ਕੰਪੈਸਟੀਬਲ ਹੋਣਗੇ, ਇਹ ਵੀ ਇਹਨੂੰ ਡੀਗਰੇਬਲ ਹੋਣਗੇ, ਕਿਸੇ ਜਗ੍ਹਾ 'ਤੇ ਸਿੱਟਿਆ ਜਾ ਸਕਦਾ ਅਤੇ ਮੁੜ ਕੇ ਗਲ ਸੜ ਜਾਂਦੇ ਆ, ਪਲਾਸਟਿਕ ਵਾਂਗੂ ਨਹੀਂ ਹੋ ਸਕਦੇ। ਸੋ ਇਹ ਪ੍ਰੋਡਕਟ ਜਿਹੜੇ ਡਿਵੈਲਪ ਕੀਤੇ ਜਾ ਰਹੇ ਇਹਨਾਂ ਨੂੰ ਰੀਸਾਈਕਲ ਕੀਤਾ ਜਾ ਸਕਦਾ। ਬ੍ਰੇਕਫਾਸਟ, ਲੰਚ ਰੈਪਰ ਟਿਮ ਹਾਰਟਨ ਵੱਲੋਂ ਇਸ ਵੇਲੇ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਇਹਨਾਂ ਸਾਰਿਆਂ ਨੂੰ ਯੂਜ਼ ਕਰਨ ਦੇ ਲਈ ਤਬਦੀਲੀ ਕੀਤੀ ਜਾ ਰਹੀ ਆ ਅਤੇ 75% ਜਿਹੜੀ ਲੈਸ ਮਟੀਰੀਅਲ ਆ ਇਹ ਕਹਿੰਦੇ ਯੂਜ਼ ਕਰਾਂਗੇ ਅਸੀਂ, ਅਤੇ ਜਿਹਦਾ ਮਤਲਬ ਆ ਕਿ 1400 ਟਨ 1400 ਟਨ ਮਟੀਰੀਅਲ ਜਿਹੜਾ ਇੱਕ ਸਾਲ ਦੇ ਵਿੱਚ ਆ ਉਹ ਬਚੂਗਾ। ਕੰਪਨੀ ਇਸ ਟ੍ਰਾਂਜੀਸ਼ਨ ਦੇ ਉੱਤੇ ਕਹਿੰਦੇ ਕੰਮ ਕਰ ਰਹੀ ਆ, ਕਿਉਂਕਿ ਬਹੁਤ ਵੱਡੀ ਇੱਕ ਟਿਮ ਹਾਰਟਨ ਚੇਨ ਆ। ਜਦੋਂ ਇਹ ਆਪਣੀ ਤਬਦੀਲੀ ਕਰਦੀ ਹੈ ਤਾਂ ਕੁਦਰਤੀ ਤੌਰ 'ਤੇ ਬਾਕੀ ਵੀ ਫਿਰ ਹੌਲੀ ਹੌਲੀ ਕਰਦੇ ਆ। ਦੂਜਾ ਇਹ ਪਹਿਲਾ ਫੇਜ਼ ਆ ਪਲਾਸਟਿਕ ਬੈਨ ਦਾ, ਹੌਲੀ ਹੌਲੀ ਦੁਨੀਆ ਦੇ ਵਿੱਚੋਂ ਪਲਾਸਟਿਕ ਬੈਨ ਕਰ ਦਿੱਤੀ ਜਾਣੀ ਹੈ। ਔਰ ਇਹਦੇ ਵਿੱਚ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਰਿਐਕਸ਼ਨ ਨੇ। ਕੱਲਾ ਟਿਮ ਹਾਰਟਨ ਹੀ ਨਹੀਂ, ਜਿਹੜੀਆਂ ਦੂਜੀਆਂ ਕਾਫੀ ਚੇਨਸ ਨੇ ਉਹਨਾਂ ਨੇ ਵੀ ਆਪਣਾ ਜਿਹੜੀ ਪਾਲਿਸੀ ਹੈ ਇਹਦੇ ਉੱਤੇ ਜਾਰੀ ਕੀਤੀ ਆ। ਇਸੇ ਤਰ੍ਹਾਂ ਜਿਹੜੀਆਂ ਰੈਸਟੋਰੈਂਟ ਚੇਨਸ ਨੇ, A&W ਆ,
ਉਹ ਵੀ ਪਹਿਲਾਂ ਸਵਿਚ ਕਰ ਚੁੱਕੇ ਆ ਇਸ ਥਾਂ ਦੇ ਉੱਤੇ, ਉਹਨਾਂ ਨੇ ਵੀ ਇਹਨੂੰ ਸਵਿਚ ਕਰ ਲਿਆ ਆ। ਅਤੇ ਇਸੇ ਤਰੀਕੇ ਦੇ ਨਾਲ ਬਾਕੀ ਥਾਵਾਂ ਦੇ ਉੱਤੇ ਜਿਹੜੀਆਂ ਬਾਕੀ ਜਿਹੜੇ ਰੈਸਟੋਰੈਂਟਸ ਨੇ ਉਹ ਵੀ ਇਹਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਟੋਟਲੀ ਜਿਹੜੀ ਪਲਾਸਟਿਕ ਆ ਇੱਥੋਂ ਬੰਦ ਕਰ ਦਿੱਤੀ ਜਾਊਗੀ, ਪਰ ਇਹ ਫੂਡ ਚੇਨਸ, ਕਾਫੀ ਚੇਨਸ ਇੱਕ ਇੱਕ ਕਰਕੇ ਇਹਦੀ ਬੰਦ ਕਰਨ ਦਾ ਯਤਨ ਜਿਹੜੇ ਆ ਉਹ ਕਰ ਰਹੇ ਆ। ਅਗਲੀ ਖਬਰ ਕੋਵਿਡ ਦੇ ਨਾਲ ਸੰਬੰਧਿਤ ਆ। ਕੋਵਿਡ ਚੀਨ ਦੇ ਵਿੱਚ ਵੱਧ ਰਿਹਾ, ਜਿਹਦੇ ਨਾਲ ਉੱਥੇ ਫੂਡ, ਲੇਬਰ ਅਤੇ ਮੈਡੀਸਨ ਦੀ ਸ਼ਾਰਟੇਜ ਹੋ ਰਹੀ ਹੈ। ਹਾਲਾਂਕਿ ਬਹੁਤੀਆਂ ਗੱਲਾਂ ਬਾਤਾਂ ਉੱਥੋਂ ਬਾਹਰ ਨਹੀਂ ਆਉਂਦੀਆਂ, ਪਰ ਜਿੰਨੀ ਕੁ ਸੂਚਨਾ ਬਾਹਰ ਆ ਰਹੀ ਹੈ ਉਹਦੇ ਤੋਂ ਇਹ ਪਤਾ ਲੱਗ ਰਿਹਾ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਫੂਡ, ਲੇਬਰ ਅਤੇ ਮੈਡੀਸਨ ਇਹਦੀ ਸ਼ਾਰਟੇਜ ਦੱਸੀ ਜਾ ਰਹੀ ਹੈ, ਕਿਉਂਕਿ ਉੱਥੇ ਵਾਇਰਸ ਦੇ ਕੇਸ ਕਾਫੀ ਜ਼ਿਆਦਾ ਵੱਧ ਰਹੇ ਆ। 3000 ਨਵੇਂ ਕੇਸ, 0 ਡੈਥ ਥਰਸਡੇ ਤੱਕ ਦੱਸੀ ਜਾ ਰਹੀ ਆ। ਅਤੇ ਇਹਦਾ ਬਾਵਜੂਦ ਇਸ ਗੱਲ ਦੇ ਵੀ ਉਹ ਇੰਨਾ ਸਖਤ ਸੀਗੇ ਇਸ ਮਾਮਲੇ ਦੇ ਵਿੱਚ ਵੀ ਇੱਕ ਵੀ ਕੇਸ ਨਹੀਂ ਆਉਣ ਦੇਣਾ। ਜਿੱਥੇ ਉਹ ਸੰਸਕਾਰ ਕਰਦੇ ਆ, ਜਿਹੜੇ ਕ੍ਰੈਮੇਟੋਰੀਅਮਸ ਨੇ ਉੱਥੇ ਬਹੁਤ ਜ਼ਿਆਦਾ ਬਿਜ਼ੀ ਆ, ਜਿਹੜਾ ਕੁਛ ਖਬਰਾਂ ਸਾਹਮਣੇ ਆਈਆਂ। ਔਰ ਇਹਦੇ ਵਿਰੋਧ ਦੇ ਵਿੱਚ ਫਿਰ ਪਬਲਿਕ ਦਾ ਜਿਹੜਾ ਗੁੱਸਾ ਆ ਉਹ ਵੀ ਸਾਹਮਣੇ ਆ ਰਿਹਾ। ਔਰ ਇਸ ਗੱਲ ਦੇ ਉੱਤੇ ਇੰਟਰਨੈਸ਼ਨਲ ਕ੍ਰਿਟਿਸਿਜ਼ਮ ਵੀ ਹੋ ਰਿਹਾ ਚੀਨ ਦਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਜਿਹੜੀਆਂ ਫਿਗਰਸ ਬਦਲ ਰਹੇ ਹੋ, ਜਾਂ ਤੁਸੀਂ ਕੀ ਕਰ ਰਹੇ ਹੋ, ਤੁਹਾਡੀ ਜ਼ੀਰੋ ਕੋਵਿਡ ਪੋਲਿਸੀ ਕੀ ਸੀਗੀ, ਕੀ ਅਸਲ ਦੇ ਵਿੱਚ ਦਿਖਾਵਾ ਹੀ ਸੀਗਾ। 2 ਦਿਨ ਪਹਿਲਾਂ ਜਿਹੜੀ ਚੀਨ ਦੀ ਨੈਸ਼ਨਲ ਹੈਲਥ ਕਮਿਸ਼ਨ ਆ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਮੌਤ ਆ ਉਹ ਨਮੂਨੀਆ ਜਾਂ ਰੈਸਪੀਰੇਟਰੀ ਫੇਲਰਸ ਦੇ ਨਾਲ ਪੇਸ਼ੈਂਟਸ ਦੇ ਵਿੱਚ ਹੋ ਰਹੀ ਆ। ਇਹਨੂੰ ਉਹਨਾਂ ਨੇ ਕਲਾਸੀਫਾਈਡ ਕੋਵਿਡ-19 ਦੀਆਂ ਮੌਤਾਂ ਦੇ ਨਾਲ ਨਹੀਂ ਕੀਤਾ ਸੀ। ਜਨੇਵਾ ਦੇ ਵਿੱਚ ਜਦੋਂ ਇਹਨਾਂ ਦੇ ਜਿਹੜੇ ਸੀਨੀਅਰ ਵਰਲਡ ਹੈਲਥ ਆਰਗੇਨਾਈਜੇਸ਼ਨ ਅਫੀਸ਼ੀਅਲਸ ਨੇ ਚੀਨ ਨੂੰ ਦੱਸਿਆ ਸੀ ਕਿ ਤੁਸੀਂ ਜਿਹੜੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰੋਪਰ ਡਾਟਾ ਸਾਨੂੰ ਪ੍ਰੋਵਾਈਡ ਕਰਵਾਓ, ਪਰ ਉਹ ਪ੍ਰੋਪਰ ਡਾਟਾ ਨਹੀਂ ਮਿਲ ਰਿਹਾ। ਹੁਣ ਚੀਨ ਦੇ ਵਿੱਚ ਇਸ ਵੇਲੇ ਕਰੋਨੇ ਦਾ ਵਧਣਾ ਇਸ ਕਰਕੇ ਵੀ ਮਹੱਤਵਪੂਰਨ ਆ ਕਿ ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਕੋਵਿਡ ਵਧਣਾ ਸ਼ੁਰੂ ਹੋ ਗਿਆ, ਅਤੇ ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਪ੍ਰੈਸ਼ਰ ਵੀ ਆ ਉੱਥੇ ਚੀਨ ਦੇ ਵਿੱਚ, ਆਪਣੇ ਉੱਤੇ ਹੈਲਥ ਕੇਅਰ ਸਿਸਟਮ ਦੇ ਉੱਤੇ ਪ੍ਰੈਸ਼ਰ ਆ, ਬਾਕੀ ਥਾਵਾਂ ਦੇ ਉੱਤੇ ਵੀ ਆ। ਅਤੇ ਇਹਨੂੰ ਕਿਉਂਕਿ ਪਹਿਲਾ ਜਿਹੜਾ ਕਰੋਨਾ ਉੱਥੋਂ ਸ਼ੁਰੂ ਹੋਇਆ ਸੀ, ਅਤੇ ਉਹਨਾਂ ਦੇ ਬਹੁਤ ਸਾਰੇ ਸ਼ਹਿਰ ਜਿਵੇਂ ਸ਼ੰਘਾਈ ਆ, ਚੌਂਕਿੰਗ ਆ, ਕੁਛ ਪਾਰਟਸ ਬੀਜਿੰਗ ਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਉਹਨਾਂ ਨੂੰ ਕਹਿ ਦਿੱਤਾ ਕਿ ਜਿਹੜੇ ਡਿਲੀਵਰੀ ਜੋਬਸ ਆ, ਦੂਜੀਆਂ ਡਰਾਈਵਰਸ ਨੇ, ਉਹਨਾਂ ਸਾਰਿਆਂ ਨੂੰ ਰੋਕ ਦਿੱਤਾ ਗਿਆ ਆ। ਥੋੜ੍ਹੀ ਜਿਹੀ ਚਿੰਤਾ ਚੀਨ ਵਾਲੇ ਪਾਸੇ ਹੋਣ ਦੇ ਨਾਲ ਬਾਕੀ ਥਾਵਾਂ ਦੇ ਉੱਤੇ ਵੀ ਇਸ ਵੇਲੇ ਪੈ ਰਹੀ ਆ। ਅਤੇ ਜਿੱਥੇ ਚੀਨ ਦੇ ਵਿੱਚ ਹੋਇਆ ਉੱਥੇ ਨਾਲ ਹੀ ਭਾਰਤ ਦੇ ਵਿੱਚ ਵੀ ਸੂਬਿਆਂ ਨੂੰ ਨਿਰਦੇਸ਼ ਦਿੱਤੇ ਗਏ ਕਿ ਕਰੋਨਾ ਵਾਇਰਸ ਦਾ ਜਿਹੜਾ ਨਵਾਂ ਵੇਰੀਐਂਟ ਆ ਇਹਦੇ ਉੱਤੇ ਨਿਗਾਹ ਰੱਖੀ ਜਾਵੇ। ਮਾਮਲੇ ਜਦੋਂ ਇੰਡੀਆ ਇਹਦੇ ਉੱਤੇ ਪਾਬੰਦੀ ਲਾ ਰਿਹਾ ਤਾਂ ਉਹ ਵੀ ਹਵਾਲਾ ਕਿਤੇ ਨਾ ਕਿਤੇ ਚੀਨ ਦਾ ਹੀ ਦੇ ਰਿਹਾ ਕਿ ਉੱਧਰਲੇ ਪਾਸੇ, ਪਰ ਲੋਕਾਂ ਨੂੰ ਕਿਹਾ ਕਿ ਤੁਸੀਂ ਜਿੱਥੇ ਭੀੜ ਵਾਲੀ ਜਗ੍ਹਾ ਹੈ ਉੱਥੇ ਭਾਰਤ ਦੇ ਵਿੱਚ ਕਿਹਾ ਗਿਆ ਕਿ ਉੱਥੇ ਮਾਸਕ ਪਾ ਕੇ ਰੱਖੋ। ਜਿਹੜੇ ਭਾਰਤ ਦੇ ਸਿਹਤ ਮੰਤਰੀ ਨੇ ਡਾਕਟਰ ਮਨਸੁਖ ਮਾਂਡਵੀਆ, ਉਹਨਾਂ ਨੇ ਇਸ ਮੁੱਦੇ ਦੇ ਉੱਤੇ ਇੱਕ ਮੁਲਾਕਾਤ ਵੀ ਕੀਤੀ ਆ ਕਿ ਇਹ ਵੀ ਪਤਾ ਲੱਗਿਆ ਕਿ ਉਸ ਬੈਠਕ ਦੇ ਵਿੱਚ ਵੀ ਸਾਰਿਆਂ ਨੇ ਮਾਸਕ ਪਾਏ ਸੀਗੇ। ਅਤੇ ਮਤਲਬ ਇਹ ਕਿਹਾ ਗਿਆ ਕਿ ਕੋਵਿਡ ਅਜੇ ਖਤਮ ਨਹੀਂ ਹੋਇਆ, ਪਰ ਹੁਣ ਕਿਉਂਕਿ ਚੀਨ ਵਾਲੇ ਪਾਸੇ ਦੇ ਉੱਤੋਂ ਮਾਮਲਾ ਸੀ ਔਰ ਭਾਰਤ ਦੇ ਵਿੱਚ BF.7 ਸਬ ਵੇਰੀਐਂਟ ਦੇ ਘੱਟੋ ਘੱਟ ਕੁਛ ਮਾਮਲੇ, 3 ਮਾਮਲੇ ਕਹਿੰਦੇ ਸਾਹਮਣੇ ਆ ਰਹੇ ਆ। ਅਤੇ ਹੁਣ ਚੀਨ ਦੇ ਵਿੱਚ ਇਹਨਾਂ ਦਾ ਕਰੋਨਾ ਦਾ ਵਧਣਾ ਜਾਂ ਬਾਕੀ ਥਾਵਾਂ ਦੇ ਉੱਤੇ ਵਧਣ ਦੇ ਨਾਲ ਇੱਕ ਵਾਰੀ ਚਿੰਤਾ ਲੋਕਾਂ ਦੇ ਵਿੱਚ ਜ਼ਰੂਰ ਪੈਦਾ ਹੋ ਗਈ ਆ ਵੀ ਕਿਤੇ ਨਾ ਕਿਤੇ ਇਹ ਗੱਲਬਾਤ ਦੁਬਾਰਾ ਪਹਿਲਾਂ ਵਾਂਗੂ ਸ਼ੁਰੂ ਨਾ ਹੋ ਜਾਵੇ। ਕੈਨੇਡਾ ਦੇ ਵਿੱਚ ਜਿਹੜੀ ਹਾਊਸਿੰਗ ਮਾਰਕੀਟ ਆ ਇਹ ਬਹੁਤ ਮਹੱਤਵਪੂਰਨ ਇੱਕ ਇੰਡਸਟਰੀ ਆ। ਅਸਲ ਦੇ ਵਿੱਚ ਇਹ ਇੰਡਸਟਰੀ ਇਸ ਕਰਕੇ ਬਣ ਚੁੱਕੀ ਆ ਕਿਉਂਕਿ ਇਹਦੇ ਵਿੱਚ ਇਹਦੀਆਂ ਕੀਮਤਾਂ ਬਹੁਤ ਉੱਤੇ ਨੇ, ਅਤੇ ਜਿਹੜੀ ਪੂਰੀ ਕੈਨੇਡਾ ਦੀ ਇਕੋਨਮੀ ਆ ਉਹਦੇ ਵਿੱਚ ਇਹਦਾ ਇੱਕ ਵੱਡਾ ਯੋਗਦਾਨ ਇਸ ਖੇਤਰ ਦਾ, ਇਸ ਫੀਲਡ ਦਾ, ਇਕੋਨਮੀ ਦੇ ਇਸ ਫੀਲਡ ਦਾ ਦੱਸਿਆ ਜਾ ਰਿਹਾ। ਕੈਨੇਡਾ ਦੇ ਬਹੁਤ ਸਾਰੇ ਥਾਵਾਂ ਦੇ ਉੱਤੇ ਘਰਾਂ ਦੀ ਕੀਮਤ ਜ਼ਿਆਦਾ ਆ, ਮਤਲਬ ਜਿੰਨੀ ਕਿਸੇ ਲੋਕਾਂ ਦੀ ਪਿਛਲੇ ਸਾਲਾਂ ਦੇ ਵਿੱਚ ਆਮਦਨ ਵਧੀ ਆ ਉਸ ਹਿਸਾਬ ਦੇ ਨਾਲ ਘਰਾਂ ਦੀਆਂ ਕੀਮਤਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਹੁਣ ਸਰਕਾਰ ਕੀ ਯਤਨ ਕਰ ਰਹੀ ਹੈ? ਬਹੁਤ ਸਾਰੇ ਯਤਨ ਕਰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਘਰਾਂ ਦੀਆਂ ਕੀਮਤਾਂ ਨੂੰ ਕਾਬੂ ਕੀਤਾ ਜਾਵੇ। ਫਿਰ ਕਾਰਨ ਲੱਭੇ ਜਾਂਦੇ ਆ ਕਿ ਘਰਾਂ ਦੀਆਂ ਕੀਮਤਾਂ ਇੱਕਦਮ ਜਾਂ ਇੰਨੀ ਜ਼ਿਆਦਾ ਕਿਸ ਤਰ੍ਹਾਂ ਵੱਧ ਜਾਂਦੀਆਂ। ਹੁਣ ਉਹਨੂੰ ਕੰਟਰੋਲ ਕਰਨ ਦੇ ਲਈ ਇੱਕ ਜਿਹੜੇ ਫੋਰਨ ਬਾਇਰ ਨੇ, ਕਿ ਜਿਹੜਾ ਬੰਦਾ ਕੈਨੇਡਾ ਦਾ ਨਾਗਰਿਕ ਨਹੀਂ ਆ ਉਹ ਘਰ ਖਰੀਦ ਲੈਂਦਾ ਕੈਨੇਡਾ ਦੇ ਵਿੱਚ ਆ ਕੇ, ਚੀਨ ਤੋਂ ਜਾਂ ਬਹੁਤ ਸਾਰੇ ਦੇਸ਼ਾਂ ਦੇ ਉੱਤੇ ਲੋਕਾਂ ਨੇ ਇੱਦਾਂ ਕੀਤਾ ਪਿਛਲੇ ਸਮੇਂ ਦੇ ਵਿੱਚ, ਉਹਨਾਂ ਦੇ ਉੱਤੇ ਪਾਬੰਦੀ ਲਾਗੂ ਕੀਤੇ ਜਾਣ ਦੀ ਜਿਹੜੀ ਗੱਲਬਾਤ ਚੱਲੀ ਹੈ ਅਤੇ ਹੁਣ ਇਹ ਪਾਬੰਦੀ ਲਾਗੂ ਹੋ ਜਾਣੀ ਹੈ। ਫੈਡਰਲ ਸਰਕਾਰ ਨੇ ਕੁਛ ਛੋਟਾਂ ਦਾ ਐਲਾਨ ਕੀਤਾ ਇਹਦੇ ਵਿੱਚ। ਪਹਿਲਾਂ ਤਾਂ ਇਹ ਸੀ ਕਿ ਜਿਹੜਾ ਬੰਦਾ ਕੈਨੇਡੀਅਨ ਸਿਟੀਜ਼ਨ ਜਾਂ PR ਨਹੀਂ ਹੈ ਉਹ ਘਰ ਨਹੀਂ ਖਰੀਦ ਸਕਦਾ,
ਤੇ ਇਹਦੇ ਵਿੱਚ ਹੁਣ ਉਹਨਾਂ ਨੇ ਕਿਹਾ ਵੀ ਅਸੀਂ ਕੁਝ ਛੋਟਾਂ ਦਿੰਨੇ ਆ ਤੇ ਇਹ ਅਪ੍ਰੈਲ ਦੇ ਵਿੱਚ ਹੀ ਇਹ ਪਿਛਲੇ 'ਚ ਗੱਲਬਾਤ ਚੱਲੀ ਸੀਗੀ ਤੇ 1 ਜਨਵਰੀ ਤੋਂ ਜਿਹੜੇ ਕੈਨੇਡੀਅਨਸ ਨਹੀਂ ਆ ਉਹਨਾਂ ਦੀ ਰਿਹਾਇਸ਼ੀ ਪ੍ਰੋਪਰਟੀ ਖਰੀਦਣ ਦੇ ਉੱਤੇ 2 ਸਾਲ ਦੀ ਪਾਬੰਦੀ ਹੋਊਗੀ ਵੀ ਘੱਟੋ ਘੱਟ ਉਹਨਾਂ ਨੂੰ 2 ਸਾਲ ਇੱਥੇ ਰਹਿਣਾ ਪਊਗਾ। ਅਪ੍ਰੈਲ ਦੇ ਵਿੱਚ ਬਜਟ ਦੇ ਵਿੱਚ ਇਸ ਪਾਬੰਦੀ ਦਾ ਐਲਾਨ ਕੀਤਾ ਸੀ। ਇਹਨੂੰ ਇਸ ਕਰਕੇ ਕਰ ਰਿਹਾ ਵੀ ਜਿਹੜੇ ਅਸਲ ਦੇ ਵਿੱਚ ਕੈਨੇਡਾ ਦੇ ਰਹਿਣ ਵਾਲੇ ਲੋਕ ਆ ਉਹਨਾਂ ਦੇ ਲਈ ਕੁਛ ਨਾ ਕੁਛ ਸੁਖਾਲਾ ਹੋ ਸਕੇ। ਇਹਦੇ ਕੁਛ ਵੇਰਵੇ ਜਾਰੀ ਕੀਤੇ ਆ ਵੀ ਕਿਹਨਾਂ ਬੰਦਿਆਂ ਨੂੰ ਇਹਦੇ ਵਿੱਚੋਂ ਛੋਟ ਦਿੱਤੀ ਜਾ ਸਕਦੀ ਆ। ਇੱਕ ਤਾਂ ਪਹਿਲੀ ਗੱਲ ਤਾਂ ਸਿੱਧੀ ਜਿਹੜੇ ਕੈਨੇਡੀਅਨ ਨਾਗਰਿਕ ਜਾਂ ਪਰਮਾਨੈਂਟ ਰੈਜ਼ੀਡੈਂਟਸ ਨੇ ਹੈਗੇ ਨੇ। ਦੂਜਾ ਕੁਛ ਅੰਤਰਰਾਸ਼ਟਰੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਨੂੰ ਛੋਟ ਦਿੱਤੀ ਗਈ ਆ ਜੇ ਉਹ ਖਾਸ ਸ਼ਰਤਾਂ ਨੂੰ ਪੂਰਾ ਕਰਦੇ ਹੋਣ ਜਾਂ ਜਿਹਦੇ ਵਿੱਚ ਇੱਕ ਜਿੱਦਾਂ ਹੈਗਾ ਕਿ ਪਿਛਲੇ 5 ਸਾਲ ਦੇ ਵਿੱਚ ਕੁਝ ਜ਼ਿਆਦਾ ਸਮਾਂ ਕੈਨੇਡਾ ਦੇ ਵਿੱਚ ਹੋਣ ਤੇ ਜਾਂ ਮਤਲਬ ਉਹ ਵੀ 5 ਲੱਖ ਤੱਕ ਦਾ ਘਰ ਖਰੀਦ ਸਕਦੇ ਆ, ਇਹਦੇ ਤੋਂ ਜ਼ਿਆਦਾ ਘਰ ਨਹੀਂ ਖਰੀਦ ਸਕਦੇ ਵੀ ਉਹ 5 ਲੱਖ ਤੱਕ ਦੀ 5 ਲੱਖ $500,000 ਤੱਕ ਦੀ ਜਾਇਦਾਦ ਖਰੀਦਣ ਦੇ ਤੋਂ ਜ਼ਿਆਦਾ ਜਿਹੜੀ ਜਾਇਦਾਦ ਖਰੀਦਣ ਦੇ ਯੋਗ ਨਹੀਂ ਹੋਣਗੇ। ਬਹੁਤ ਸਾਰੇ ਕੰਮ ਹੈ ਜਿਨ੍ਹਾਂ ਨੇ ਜਿਹੜੇ 4 ਸਾਲਾਂ ਵਿੱਚ 3 ਸਾਲ ਘੱਟੋ ਘੱਟ ਕੈਨੇਡਾ 'ਚ ਕੰਮ ਕੀਤਾ ਹੋਵੇ, ਆਪਣੀ ਟੈਕਸ ਰਿਟਰਨ ਫਾਈਲ ਕੀਤੀ ਹੋਵੇ, ਜਿਹੜੇ ਡਿਪਲੋਮੈਟ ਕਾਉਂਸਲਰ ਸਟਾਫ ਜਾਂ ਹੋਰ ਕੈਨੇਡਾ ਵਿੱਚ ਬਹੁਤ ਸਾਰੀਆਂ ਅੰਤਰਰਾਸ਼ਟਰੀ ਸੰਸਥਾਵਾਂ ਨੇ ਉਹਨਾਂ ਦੇ ਮੈਂਬਰ ਰਹਿ ਰਹੇ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਛੋਟ ਆ। ਜਿਹੜੇ ਟੈਂਪਰੇਰੀ ਇੱਥੇ ਦੇ ਰੈਜ਼ੀਡੈਂਟਸ ਨੇ ਜਿਨ੍ਹਾਂ ਦੀ ਨਾਗਰਿਕਤਾ ਕਰੇ ਹੋਸ ਦੇਸ਼ ਦੀ ਆ ਜਾਂ ਉਹ ਰਿਫਿਊਜੀ ਨੇ ਜਾਂ ਕਿਤੇੋਂ ਮਾਈਗ੍ਰੇਟ ਕਰਕੇ ਹਿਜਰਤ ਕਰਕੇ ਇਸ ਥਾਵਾਂ ਦੇ ਉੱਤੇ ਆਏ ਆ ਤੇ ਇਹ ਪਾਬੰਦੀਆਂ ਦੇ ਵਿੱਚੋਂ ਬਾਹਰ ਕੱਢੇ ਗਏ ਆ। ਅਦਰਵਾਈਜ਼ ਸਰਕਾਰ ਚਾਹੁੰਦੀ ਆ ਕਿ ਜਿਹੜੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਨੇ ਸਿਰਫ ਉਹੀ ਘਰ ਖਰੀਦਣ, ਕਿਤੇ ਦੂਰ ਬੈਠਾ ਬੰਦਾ ਕੈਨੇਡਾ ਦੇ ਵਿੱਚ ਘਰ ਖਰੀਦ ਕੇ ਖਾਲੀ ਛੱਡ ਕੇ ਨਾ ਚਲਿਆ ਜਾਵੇ। ਨਾ ਹੀ ਜਿਹੜੇ ਆ ਉਹ ਬਾਹਰਲੇ ਲੋਕ ਜ਼ਿਆਦਾ ਪੈਸੇ ਵਾਲੇ ਘਰ ਫਿਰ ਮਹਿੰਗੇ ਖਰੀਦ ਲੈਂਦੇ ਆ ਤੇ ਜਿਹੜੇ ਲੋਕਲ ਇੱਥੋਂ ਦੇ ਲੋਕ ਆ ਉਹ ਕਈ ਵਾਰੀ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ। ਕੈਨੇਡਾ ਮੌਰਗੇਜ ਐਂਡ ਹਾਊਸਿੰਗ ਕਾਰਪੋਰੇਸ਼ਨ CMHC ਆ, ਉਹ ਦੱਸਦੇ ਆ ਕਿ ਜਿਹੜੇ ਬਾਹਰ ਦੇ ਲੋਕ ਇੱਥੇ ਕੰਮ ਕਰਨ ਆਉਂਦੇ ਆ ਜਾਂ ਇੰਟਰਨੈਸ਼ਨਲ ਸਟੂਡੈਂਟਸ ਆ ਤੇ ਜਿਹਨਾਂ ਨੇ ਲੰਮਾ ਸਮਾਂ ਇੱਥੇ ਬਤੀਤ ਕਰਨਾ ਆ ਤੇ PR ਲੈਣ ਦੇ ਲਈ ਉਹ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਲੱਗੇ ਆ ਵੀ ਉਹਨਾਂ ਨੇ PR ਇੱਥੇ ਦੀ ਲੈ ਲੈਣੀ ਆ, ਉਹਨਾਂ ਨੂੰ ਘਰ ਖਰੀਦਣ ਦੀ ਆਗਿਆ ਹੋਊਗੀ। 2 ਸਾਲ ਬਾਅਦ ਕੋਈ ਵੀ ਲੈ ਸਕਦਾ। ਬਹੁਤ ਜ਼ਿਆਦਾ ਗਿਣਤੀ ਵੀ ਨਹੀਂ ਹੁੰਦੀ ਇਹਨਾਂ ਦੀ ਇੱਥੇ ਘਰ ਲੈਣ ਵਾਲਿਆਂ ਦੇ, ਪਰ ਜਿਹੜੇ ਕੋਈ ਚੰਗੇ ਘਰਾਂ ਦੇ ਵਿੱਚੋਂ ਚੀਨ ਵਰਗੇ ਦੇਸ਼ਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਆਉਂਦੇ ਆ, ਉਹ ਸਟੂਡੈਂਟ ਹੀ ਆ ਕੇ ਚਾਹੁੰਦੇ ਹੁੰਦੇ ਆ ਕਿ ਅਸੀਂ ਘਰ ਲੈ ਲਈਏ। ਉਹਨਾਂ ਕੋਲ ਪੈਸਾ ਹੀ ਇੰਨਾ ਹੁੰਦਾ ਪਿੱਛੋਂ ਲਿਆਂਦਾ ਆ ਤੇ ਜਿਹਦੇ ਨਾਲ ਮਾਰਕੀਟ ਦੇ ਉੱਤੇ ਅਸਰ ਪੈਂਦਾ ਹੈ ਤੇ ਸਰਕਾਰ ਇਸ ਵੇਲੇ ਸਿੱਧੀ ਜਿਹੜੀ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਨੂੰ ਘਰਾਂ ਦੀ ਕੀਮਤਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਕੋਈ ਇਹਨਾਂ ਸ਼ਰਤਾਂ ਤੋਂ ਬਾਹਰ ਜਾ ਕੇ ਘਰ ਫਿਰ ਵੀ ਖਰੀਦਦਾ ਹੈ ਤਾਂ ਜਾਂ ਕਿਸੇ ਦੀ ਮਦਦ ਕਰਦਾ ਤੇ $10,000 ਤੱਕ ਕਹਿੰਦੇ ਉਹਨਾਂ ਨੂੰ ਜੁਰਮਾਨਾ ਹੋ ਸਕਦਾ ਹੈ। ਸੋ ਇਸ ਕਰਕੇ ਜਿਹੜੀ ਕੈਨੇਡੀਅਨ ਹਾਊਸਿੰਗ ਸਟੈਟਿਸਟਿਕਸ ਆ ਪ੍ਰੋਗਰਾਮ ਹੈ ਉਹਦੇ ਅੰਕੜੇ ਦੇ ਅਨੁਸਾਰ ontario ਤੇ BC ਇੱਥੇ ਜਿਹੜੀ ਆ ਕਾਫੀ ਜ਼ਿਆਦਾ ਜਿਹੜੀ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਆ 4% ਤੋਂ ਵੀ ਘੱਟ ਆ ਜਿਹੜੀ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੀ ਨਹੀਂ ਹੈ। 96% ਤਾਂ ਪਹਿਲਾਂ ਹੀ ਇੱਥੋਂ ਦੇ ਰਹਿਣ ਵਾਲੇ ਰਹਿੰਦੇ ਆ, 4% ਜਿਹੜੇ ਫੋਰਨ ਬਾਹਰ ਆ ਉਹ ਕਿਤੇ ਨਾ ਕਿਤੇ ਇੱਥੇ ਆਉਂਦੇ। ਹੁਣ ਇਹ ਨਹੀਂ ਗੱਲ ਸਪਸ਼ਟ ਹੋਈ ਵੀ ਇਹਦਾ ਅਸਰ ਕੀ ਪਊਗਾ, ਕੀ ਉਹ 4% ਨੂੰ ਟਾਰਗੇਟ ਕਰਕੇ ਉਹਨਾਂ 'ਤੇ ਪਾਬੰਦੀਆਂ ਲਾ ਕੇ ਘਰਾਂ ਦੀਆਂ ਕੀਮਤਾਂ ਥੱਲੇ ਆ ਜਾਣਗੀਆਂ। ਜਦੋਂ ਇੰਨੇ ਇੰਟਰਸਟ ਰੇਟ ਵੱਧ ਗਿਆ ਫਿਰ ਵੀ ਘਰਾਂ ਦੀਆਂ ਕੀਮਤਾਂ ਥੱਲੇ ਤਾਂ ਆ ਗਈਆਂ ਪਰ ਆਮ ਬੰਦੇ ਦੇ ਵਾਸਤੇ ਵਿੱਚ ਨਹੀਂ ਹੋਈਆਂ। ਆਮ ਬੰਦਾ ਹਜੇ ਵੀ ਉਸ ਮਾਰਕੀਟ ਦੇ ਵਿੱਚ ਐਂਟਰ ਨਹੀਂ ਹੋ ਸਕਦਾ, ਖਾਸ ਕਰਕੇ ontario ਤੇ ਬ੍ਰਿਟਿਸ਼ ਕੋਲੰਬੀਆ ਦੇ ਕੁਝ ਥਾਵਾਂ ਦੇ ਉੱਤੇ। ਤੇ ਫਿਰ ਲੋਕ ਜਿਹੜੇ ਆ ਉਹ ਜਾਂ ਸਰਕਾਰ ਚਾਹੁੰਦੀ ਆ ਕਿਸੇ ਨਾ ਕਿਸੇ ਤਰ੍ਹਾਂ ਕਿ ਲੋਕ ਕੈਨੇਡਾ ਦੇ ਬਾਕੀ ਹਿੱਸਿਆਂ ਦੇ ਵਿੱਚ ਚਲੇ ਜਾਣ ਜਿੱਥੇ ਜਨਸੰਖਿਆ ਉਨੀ ਨਹੀਂ ਪਰ ਉੱਥੇ ਮੌਸਮ ਇੰਨਾ ਜ਼ਿਆਦਾ ਜਿਹੜਾ ਸਾਜ਼ਗਾਰ ਨਹੀਂ ਹੈ ਤੇ ਲੋਕ ਇਹਨਾਂ 2 ਥਾਵਾਂ ਦੇ ਉੱਤੇ ਰਹਿਣ ਨੂੰ ਜ਼ਿਆਦਾ ਤਰਜੀਹ ਦਿੰਦੇ ਆ। ਇੱਥੇ ਵੱਡੀ ਜਿਹੜੀ ਸਮੱਸਿਆ ਇਸ ਵੇਲੇ ਆ ਰਹੀ ਆ ਉਹ ਘਰਾਂ ਦੀਆਂ ਵਧੀਆਂ ਕੀਮਤਾਂ ਨੇ। ਸਰਕਾਰ ਇਹਨੂੰ ਕੰਟਰੋਲ ਕਰਨ ਦਾ ਯਤਨ ਕਰ ਰਹੀ ਹੈ। ਅਸੀਂ ਬਹੁਤ ਵਾਰੀ ਤੁਹਾਡੇ ਨਾਲ ਗੱਲਬਾਤ ਕੀਤੀ ਆ ਕਿ ਕੈਨੇਡਾ ਦੇ ਵਿੱਚ ਬੱਚਿਆਂ ਦੀਆਂ ਦਵਾਈਆਂ ਦੀ ਸ਼ਾਰਟੇਜ ਆ, ਨਹੀਂ ਮਿਲ ਰਹੀਆਂ, ਅਜੇ ਤੱਕ ਨਹੀਂ ਮਿਲ ਰਹੀਆਂ। ਵਾਰ-ਵਾਰ ਇਹਨੇ ਐਲਾਨਾਂ ਦੇ ਹਜੇ ਤੱਕ ਵੀ ਜਿਹੜੇ ਸ਼ੈਲਫਸ ਨੇ ਕਾਊਂਟਰਸ ਨੇ ਉਹਨਾਂ ਦੇ ਉੱਤੇ ਇਹ ਦਵਾਈ ਨਹੀਂ ਪਹੁੰਚੀ ਤੇ ਸਰਕਾਰ ਨੂੰ ਫਿਰ ਇਹ ਲੋਕ ਕਹਿੰਦੇ ਆ ਵੀ ਤੁਸੀਂ ਆਪ ਕਿਉਂ ਨਹੀਂ ਬਣਾਉਂਦੇ, ਵੀ ਕੀ ਕੈਨੇਡਾ ਐਡਾ ਵੱਡਾ ਦੇਸ਼ ਆ ਇਹ ਆਪਣੀ ਦਵਾਈ ਆਪ ਨਹੀਂ ਬਣਾ ਸਕਦਾ। ਇਹਦੇ ਉੱਤੇ ਅੱਜ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਜਿਹੜੀ ਗੱਲਬਾਤ ਕਹੀ ਆ ਉਹ ਕਹਿੰਦੇ ਵੀ ਸਾਨੂੰ ਨਹੀਂ ਲੱਗਦਾ ਕਿ ਡੋਮੈਸਟਿਕ ਪ੍ਰੋਡਕਸ਼ਨ ਜਿਹੜੀ ਆ ਉਹ ਕੋਈ ਫਾਇਦੇ ਵਾਲੀ ਚੀਜ਼ ਹੋਊਗੀ। ਵੀ ਪ੍ਰੋਬਲਮ ਇਹ ਹੈ ਕਿ ਸਪਲਾਈ ਚੇਨ ਠੀਕ ਠਾਕ ਹੋਵੇ, ਸਾਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਬਾਹਰੋਂ ਮਿਲਦੀ ਰਹੇ, ਬਜਾਏ ਇਹਦੇ ਕਿ ਅਸੀਂ ਇਹਦੇ ਵਿੱਚ ਜਿਹੜਾ ਇੱਥੇ ਆਪਣੀ ਲੋਕਲ ਪ੍ਰੋਡਕਸ਼ਨ ਜਿਹੜੀ ਆ ਉਹ ਸ਼ੁਰੂ ਕਰ ਲਈਏ। ਉਹ ਬਹੁਤ ਹੀ ਜ਼ਿਆਦਾ ਕੋਈ ਫਾਇਦੇ ਵਾਲੀ ਗੱਲ ਨਹੀਂ ਹੋਊਗੀ ਤੇ ਇਹ
ਵੀ ਰਿਲਾਇਬਲ ਸਪਲਾਈ ਚੇਨ ਚਾਹੀਦੀ ਹੈ। ਸੋ ਇਸ ਗੱਲ ਦੇ ਬਾਰੇ ਇੱਕ ਤਰੀਕੇ ਦੇ ਨਾਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਹੈ ਗੱਲ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਜਿਹੜਾ ਹੈ ਉਹ ਆਪਣੀ ਕੋਈ ਦਵਾਈ ਬਣਾਉਣ ਬਾਰੇ ਸੋਚਣਾ ਸ਼ੁਰੂ ਕਰੂਗਾ ਤਾਂ ਕਿ ਇਹਨਾਂ ਨੂੰ ਬਾਹਰੋਂ ਇੰਪੋਰਟ ਨਾ ਕਰਨੀ ਪਵੇ ਅਤੇ ਉਹਦੇ ਵਿੱਚ ਜਿਹੜੀਆਂ ਸਮੱਸਿਆਵਾਂ ਨਾ ਆਉਣ, ਕਿਉਂਕਿ ਨੇਸ਼ਨ ਵਾਈਡ ਹੀ ਸ਼ਾਰਟੇਜ ਆ ਇਸ ਵੇਲੇ ਬੱਚਿਆਂ ਦੀ ਪੇਨ ਮੈਡੀਸਨ ਦੀ ਕਈ ਮਹੀਨਿਆਂ ਤੋਂ, ਜਿਹਦੇ ਨਾਲ ਮਾਪੇ ਜਿਹੜੇ ਬਹੁਤ ਜ਼ਿਆਦਾ ਦੁਖੀ ਆ। ਫੀਵਰ, ਪੇਨ, ਰੈਸਪੀਰੇਟਰੀ ਜਿਹੜਾ ਅਸੈਂਸ਼ੀਅਲ ਵਾਇਰਸ ਆ, ਇਨਫਲੂਐਂਜ਼ਾ ਆ, ਉਹਦੇ ਕੇਸ ਬਹੁਤ ਜ਼ਿਆਦਾ ਵਧੇ ਆ। ਡਰੱਗ ਸ਼ਾਰਟੇਜ ਹੋਈ ਆ ਅਤੇ ਕੈਨੇਡਾ ਦੇ ਵਿੱਚ ਹੁਣ ਮੰਗ ਉੱਠ ਰਹੀ ਹੈ ਕਿ ਫਾਰਮਾਸਿਊਟੀਕਲਸ ਦੇ ਵਿੱਚ ਹੋਰ ਜ਼ਿਆਦਾ ਇਨਵੈਸਟਮੈਂਟ ਕੀਤੀ ਜਾਵੇ ਤਾਂ ਕਿ ਜਿਹੜੀ ਅਸੈਂਸ਼ੀਅਲ ਮੈਡੀਕੇਸ਼ਨ ਆ ਉਹ ਘੱਟੋ ਘੱਟ ਪੂਰੀ ਹੋ ਸਕੇ। ਤੁਹਾਨੂੰ ਯਾਦ ਹੋਊਗਾ ਜਦੋਂ ਕੋਵਿਡ ਆਇਆ ਸੀ, ਕੋਵਿਡ ਤੋਂ ਬਾਅਦ ਕੈਨੇਡਾ ਦੇ ਕੋਲ ਅਜੇ ਤੱਕ ਵੀ ਉਹ ਆਪਣੀ ਵੈਕਸੀਨ ਨਹੀਂ ਸੀ ਬਣਾਉਣ ਦੇ ਲਈ ਕੋਈ, ਅਤੇ ਇਹ ਸਾਰੀ ਇਹਨਾਂ ਨੇ ਬਾਹਰੋਂ ਵੈਕਸੀਨ ਮੰਗਵਾਈ ਸੀਗੀ। ਉਦੋਂ ਵੀ ਮੰਗ ਉੱਠੀ ਕਿ ਸਾਨੂੰ ਪਹਿਲਾਂ ਹੀ ਯਤਨ ਕਰਨੇ ਚਾਹੀਦੇ ਆ ਕਿ ਸਾਡੇ ਕੋਲ ਆਪਣੀ ਵੈਕਸੀਨ ਜਿਹੜੀ ਹੋਵੇ, ਪਰ ਹੁਣ ਜਸਟਨ ਟਰੂਡੋ ਇਹ ਕਹਿ ਰਿਹਾ ਕਿ ਸਾਨੂੰ ਇਹ ਦੇਖਣਾ ਪੈਂਦਾ ਆ ਕਿ ਜਿਹੜੇ ਟੈਕਸ ਪੇਅਰ ਆ ਉਹਨਾਂ ਦੇ ਹਰ ਡਾਲਰ ਨੂੰ ਕਿਸ ਥਾਂ ਦੇ ਉੱਤੇ ਅਸੀਂ ਯੂਟੀਲਾਈਜ਼ ਕਰਨਾ ਹੈ ਜਾਂ ਮੈਕਸੀਮਮ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਯੂਜ਼ ਕਰ ਸਕਦੇ ਹਾਂ ਅਤੇ ਤਾਂ ਕਿ ਉਹਦਾ ਲੋਕਾਂ ਨੂੰ ਫਾਇਦਾ ਹੋ ਸਕੇ। ਸੋ ਉਹ ਕਹਿੰਦੇ ਕਿ ਸਾਡੇ ਕੋਲ ਜਿਹੜਾ ਇੱਦਾਂ ਨਹੀਂ ਕਹਿ ਸਕਦੇ ਅਸੀਂ ਕਿ ਜਿਹੜੀ ਚੀਜ਼ ਦੀ ਵੀ ਸਾਡੇ ਕੋਲ ਜਿਹੜੀ ਕਮੀ ਹੋ ਗਈ ਹੈ ਅਤੇ ਉਹ ਇੱਥੇ ਅਸੀਂ ਪੈਦਾ ਕਰਨੀ ਸ਼ੁਰੂ ਕਰ ਦਈਏ। ਤਰੀਕਾ ਸਾਡੇ ਕੋਲ ਇਹ ਆ ਕਿ ਸਾਨੂੰ ਦੂਜੇ ਪਾਸੇ ਨੂੰ ਸੋਚਣਾ ਚਾਹੀਦਾ ਆ ਕਿ ਉਹ ਦਵਾਈ ਜਿਹੜੀ ਆ ਉਹਦੀ ਸਪਲਾਈ ਕਿਸ ਤਰ੍ਹਾਂ ਕੀਤੀ ਜਾਣੀ ਚਾਹੀਦੀ ਹੈ। ਕਈ ਕਾਰਨ ਸਾਹਮਣੇ ਆਏ ਸੀ। ਕੈਨੇਡਾ ਦੇ ਵਿੱਚ ਇੱਕ ਲੈਂਗੁਏਜ ਦੀ ਪਾਲਿਸੀ, ਬਾਈਲਿੰਗੁਅਲ ਹੈਗੀ ਆ ਪਾਲਿਸੀ, ਕਿ ਜਿਹੜਾ ਵੀ ਕੋਈ ਦਵਾਈ ਆਉਂਦੀ ਆ ਉਹਦੇ 'ਤੇ 2 ਭਾਸ਼ਾਵਾਂ ਦੇ ਵਿੱਚ ਉਹਦੀ ਡਿਟੇਲ ਦੇਣੀ ਹੁੰਦੀ ਆ, ਉਹਦਾ ਨਾਂ ਅਤੇ ਸਾਰਾ ਕੁਛ, ਉਹਦੇ ਵਿੱਚ ਇਨਗਰੀਡੀਐਂਟਸ ਕੀ ਆ, ਉਹਦੇ 'ਚ ਮੋਲੀਕਿਊਲਸ ਕੀ ਨੇ, ਇੱਕ ਅੰਗਰੇਜ਼ੀ ਦੇ ਵਿੱਚ ਅਤੇ ਦੂਜਾ ਫਰੈਂਚ ਦੇ ਵਿੱਚ। ਹੁਣ ਅਮਰੀਕਾ ਦੇ ਕੋਲ, ਇੰਗਲੈਂਡ ਦੇ ਕੋਲ, ਆਸਟ੍ਰੇਲੀਆ ਦੇ ਕੋਲ, ਇੰਗਲੈਂਡ ਦੇ ਕੋਲ ਦਵਾਈ ਤਾਂ ਹੈਗੀ ਆ ਪਰ ਉਹਨਾਂ ਦੇ ਕੋਲ ਸਾਰੀ ਅੰਗਰੇਜ਼ੀ ਦੇ ਵਿੱਚ ਲਿਖੀ ਆ। ਕੈਨੇਡਾ ਦਾ ਜਿਹੜਾ ਹੈਲਥ ਸਿਸਟਮ ਆ ਇਹ ਮੰਗ ਕਰਦਾ ਕਿ 2 ਭਾਸ਼ਾਵਾਂ ਦੇ ਵਿੱਚ ਹੋਵੇ। ਕਿ ਇਹ ਵੀ ਸਮੱਸਿਆ ਆਈ ਸੀ ਕਿ ਉਹ ਜਿਹੜੀ ਪਬਲਿਸ਼ ਕੀਤੀ ਜਾਣੀ ਆ ਉਹ ਉਹਦੇ ਕਾਰਟੂਨਸ ਦੇ ਉੱਤੇ, ਉਹਦੇ ਪੈਕਟਸ ਦੇ ਉੱਤੇ ਤਾਂ 2 ਭਾਸ਼ਾਵਾਂ ਨਾ ਹੋਣ ਕਰਕੇ ਵੀ ਸਮੱਸਿਆ ਆਈ ਸੀ। ਫਿਰ ਇਹ ਵੀ ਕਿਹਾ ਸੀ ਕਿ ਥੋੜ੍ਹਾ ਚਿਰ ਅਸੀਂ ਇਸ ਮਾਮਲੇ ਦੇ ਵਿੱਚ ਛੋਟ ਦੇ ਦਿੰਦੇ ਹਾਂ ਤਾਂ ਕਿ ਸਾਨੂੰ ਜਿਹੜਾ ਥੋੜ੍ਹੇ ਚਿਰ ਦੇ ਲਈ ਇਹ ਦਵਾਈ ਮੰਗਾ ਲਈ ਜਾਵੇ, ਚਲੋ ਅੰਗਰੇਜ਼ੀ 'ਚ ਲਿਖੀ ਮੰਗਾ ਲਈ ਜਾਵੇ। ਪਰ ਮਾਨਯੋਗ ਪ੍ਰਧਾਨ ਮੰਤਰੀ ਜਸਟਨ ਟਰੂਡੋ ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਕੋਈ ਬਹੁਤੀ ਵੱਡੀ ਗੱਲਬਾਤ, ਫਾਇਦੇ ਵਾਲੀ ਗੱਲਬਾਤ ਨਹੀਂ ਲੱਗਦੀ ਕਿ ਅਸੀਂ ਆਪਣੀ ਦਵਾਈ ਬਣਾਉਣੀ ਸ਼ੁਰੂ ਕਰ ਦਈਏ। ਸਾਨੂੰ ਸਗੋਂ ਦੇਖਣਾ ਪਊਗਾ ਕਿ ਜਿਹੜੀ ਪੂਰੀ ਦੀ ਪੂਰੀ ਸਪਲਾਈ ਚੇਨ ਆ ਉਹਨੂੰ ਕਿਸ ਤਰ੍ਹਾਂ ਠੀਕ ਠਾਕ ਕੀਤਾ ਜਾ ਸਕਦਾ। ਕੋਵਿਡ ਕੈਨੇਡਾ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਜਿਹੜਾ ਕਾਬੂ ਕੀਤਾ ਗਿਆ ਸੀ ਅਤੇ ਅਜੇ ਵੀ ਕੋਵਿਡ ਸਰਕੂਲੇਟ ਕਰ ਰਿਹਾ ਕਾਫੀ ਹਾਈ ਲੈਵਲ ਦੇ ਉੱਤੇ ਇਨਫਲੂਐਂਜ਼ਾ ਦੀਆਂ ਦੂਜੀਆਂ ਸਟ੍ਰੇਨਸ ਦੇ ਨਾਲ ਨਾਲ। ਸਰਕਾਰ ਇਸ ਵੇਲੇ ਇਨਵੈਸਟ ਕਰ ਰਹੀ ਹੈ ਤਾਂ ਕਿ ਭਵਿੱਖ ਦੇ ਲਈ ਤਿਆਰੀ ਕੀਤੀ ਜਾ ਸਕੇ। ਜਿਹੜੇ ਸਾਡੇ ਡਾਕਟਰ ਥਰੀਸਾ ਟੈਮ ਨੇ ਉਹਨਾਂ ਨੇ ਇਹ ਜਾਣਕਾਰੀ ਅੱਜ ਦਿੱਤੀ ਹੈ। ਡਾਕਟਰ ਥਰੀਸਾ ਟੈਮ ਉਦੋਂ ਵੀ ਬਹੁਤ ਚਰਚਾ ਦੇ ਵਿੱਚ ਸੀਗੇ ਜਦੋਂ ਕੋਵਿਡ ਸਿਖਰ ਦੇ ਉੱਤੇ ਸੀਗਾ। ਹੁਣ ਉਹਨਾਂ ਨੇ ਜਿਹੜੀ ਈਅਰ ਐਂਡ ਇੰਟਰਵਿਊ ਸੀਗੀ, ਸਾਲ ਦੇ ਵਿੱਚ ਆਖਰੀ ਇੰਟਰਵਿਊ ਕੀਤੀ ਹੈ ਅਤੇ ਇਹ ਉਹਨਾਂ ਨੇ ਲੋਕਾਂ ਨੂੰ ਬੇਨਤੀ ਇਹ ਕੀਤੀ ਆ ਕਿ ਤੁਸੀਂ ਵਿਜੀਲੈਂਟ ਰਹੋ ਇਸ ਮਾਮਲੇ ਦੇ ਵਿੱਚ। ਕੋਵਿਡ ਹਜੇ ਕਿਤੇ ਗਿਆ ਨਹੀਂ ਅਤੇ ਇੱਥੇ ਹੀ ਹੈਗਾ ਆ, ਦੁਬਾਰਾ ਆ ਸਕਦਾ, ਖਾਸ ਕਰ ਇਹਨਾਂ ਛੁੱਟੀਆਂ ਦੇ ਵਿੱਚ। ਇੱਕ ਤਾਂ ਉਹ ਕਹਿੰਦੇ ਵੈਕਸੀਨੇਸ਼ਨ ਜਿਹਨੇ ਨਹੀਂ ਲਵਾਈ ਉਹ ਲਵਾ ਲਓ, ਅਪ ਟੂ ਡੇਟ ਰਹੋ ਵੈਕਸੀਨੇਸ਼ਨ ਦੇ ਮਾਮਲੇ ਦੇ ਵਿੱਚ। ਦੂਜਾ, ਇਨਡੋਰ ਮਾਸਕ ਕਰੋ, ਮਾਸਕ ਪਾ ਕੇ ਰੱਖੋ। ਤੀਜਾ, ਭੀੜ ਵਾਲੀਆਂ ਥਾਵਾਂ ਦੇ ਉੱਤੇ ਨਾ ਜਾਓ। ਚੌਥਾ, ਜਿਹੜੇ ਵਲਨੈਰੇਬਲ ਫੈਮਿਲੀ ਮੈਂਬਰਸ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਰੱਖੋ ਤਾਂ ਇਹਦੇ ਤੋਂ ਬਚਾਅ ਹੋ ਸਕਦਾ। ਉਹ ਕਹਿੰਦੇ ਅਸੀਂ ਡਿਸੀਜਨ ਲੈ ਰਹੇ ਹਾਂ ਇਸ ਵੇਲੇ, ਇਹ ਟਰਜੈਕਟਰੀ ਹੈ ਸਾਡੀ ਪੈਂਡੈਮਿਕ ਦੀ, ਉਹਦੇ ਹਿਸਾਬ ਦੇ ਨਾਲ ਕਿ ਉਹ ਕੀ ਕਹਿੰਦੀ ਆ ਜਾਂ ਕੀ ਉਹਦੇ ਨਾਲ ਭਵਿੱਖ ਦੇ ਵਿੱਚ ਹੋਣਾ ਆ, ਉਸ ਹਿਸਾਬ ਦੇ ਨਾਲ ਅਸੀਂ ਫੈਸਲੇ ਲਵਾਂਗੇ ਕਿ ਕਿਹਦਾ ਰਿਸਕ ਘਟਾਇਆ ਜਾ ਸਕਦਾ ਆ। ਕਹਿੰਦੇ ਵੀ ਇੰਪੋਰਟੈਂਟ ਆ ਕਿ ਜਿਹੜੀ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਜਿਹੜੀ ਐਂਟੀ ਵਾਇਰਲ ਡਰੱਗ ਆ ਪੈਕਸਲੋਵਿਡ, ਸੋ ਪੈਕਸਲੋਵਿਡ ਵੀ ਸਾਡੇ ਕੋਲ ਇਸ ਵੇਲੇ ਉਪਲਬਧ ਆ। ਜੇ ਕੋਈ ਬੰਦਾ ਬਿਮਾਰ ਹੁੰਦਾ ਅਤੇ ਉਹ ਇਹ ਦਵਾਈ ਲੈਣ ਦੇ ਨਾਲ ਵੀ ਐਂਟੀ ਵਾਇਰਲ ਜਿਹੜੀ ਵਾਇਰਸ ਤੋਂ ਬਚਾਅ ਕਰਦੀ ਦਵਾਈ ਆ ਉਹਦੇ ਨਾਲ ਹੋ ਸਕਦਾ ਹੈ। ਅਤੇ ਲੋਕਾਂ ਨੂੰ ਮਤਲਬ ਇਸ ਵੇਲੇ ਹਾਈ ਰਿਸਕ ਦੇ ਵਿੱਚ ਬਚਣ ਦੇ ਲਈ ਕਿਹਾ ਜਾ ਰਿਹਾ ਹੈ ਅਤੇ ਤੁਸੀਂ ਰੈਪਿਡ ਟੈਸਟ ਕਰ ਸਕਦੇ ਆ, ਇਹਨੂੰ ਲੈ ਸਕਦੇ। ਮਤਲਬ ਕੋਵਿਡ ਨੂੰ ਐਡੀ ਜਲਦੀ ਭੁੱਲਿਆ ਨਹੀਂ ਜਾ ਸਕਦਾ। ਦੂਜਾ, ਉਹ ਕਹਿੰਦੇ ਕਿ ਜਿਹੜਾ ਡਾਕਟਰ ਥਰੀਸਾ ਟੈਮ ਨੇ ਖਾਸ ਗੱਲਬਾਤ ਕਹੀ ਹੈ ਕਿ ਵਾਇਰਸ ਦੇ ਨਾਲ ਕੋਵਿਡ-19 ਲਗਾਤਾਰ ਇਵੋਲਵ ਹੋ ਰਿਹਾ ਆ। ਮਤਲਬ ਕੋਵਿਡ-19 ਦੇ ਕੇਸਿਸ ਜਿਹੜੇ ਆਸਟ੍ਰੇਲੀਆ ਦੇ ਵਿੱਚ ਵਧੇ ਆ ਸਮਰ ਦੇ ਵਿੱਚ, ਇਸ ਵੇਲੇ ਉੱਥੇ ਪ੍ਰੈਡਿਕਟ ਕਰ ਰਹੇ ਆ ਕਿ ਇੱਧਰਲੇ ਪਾਸੇ ਵੀ ਆਉਣਗੇ ਉਹ, ਪਰ ਇਹ ਹਜੇ ਨਹੀਂ ਕਿਹਾ ਜਾ ਸਕਦਾ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਤ ਹੋਣੀ ਆ। ਉੱਧਰ ਚਾਈਨਾ ਦੇ ਵਿੱਚ, ਇੰਡੀਆ ਦੇ ਵਿੱਚ, ਬਾਕੀ ਥਾਵਾਂ ਦੇ ਉੱਤੇ ਜਿਸ ਤਰੀਕੇ ਨਾਲ ਕੇਸ ਵਧੇ ਆ, ਕੈਨੇਡਾ ਦੇ ਵਿੱਚ ਜਿਹੜੇ ਟੌਪ ਡਾਕਟਰਸ ਨੇ ਉਹ ਕਹਿੰਦੇ ਅਸੀਂ ਇਹਦੀ ਤਿਆਰੀ ਕਰ ਰਹੇ ਹਾਂ ਅਤੇ
ਸਾਡੇ ਕੋਲੇ ਦਾ ਪ੍ਰਬੰਧ ਆ, ਪਰ ਲੋਕਾਂ ਨੂੰ ਵੀ ਇਸ ਵੇਲੇ ਸਤਰਕ ਰਹਿਣਾ ਚਾਹੀਦਾ ਕਿਉਂਕਿ ਕੋਵਿਡ ਸਾਡੇ ਵਿੱਚੋਂ ਅਜੇ ਕਿਤੇ ਗਿਆ ਨਹੀਂ, ਇਹਦੇ ਕੋਲੋਂ ਵੀ ਜਿਹੜਾ ਇੱਥੇ ਹੀ ਕਿਤੇ ਆ ਸਕਦਾ, ਇਹਦੇ ਤੋਂ ਬਚਾਅ ਰੱਖਣਾ ਚਾਹੀਦਾ। ਪਿਛਲੇ ਸਮੇਂ ਦੇ ਵਿੱਚ ਏਅਰ ਟਰੈਵਲ ਕਰਨ ਵਾਲੇ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਕੈਨੇਡਾ ਦੇ ਵਿੱਚ ਸਾਹਮਣਾ ਕਰਨਾ ਪਿਆ ਵੀ ਜਾਂ ਤਾਂ ਸਮਾਨ ਗੁਆਚ ਜਾਂਦਾ ਸੀ, ਜਾਂ ਲਾਈਨ ਅਪ ਜਾਂ ਸਿਕਿਉਰਿਟੀ ਚੈੱਕਅਪ ਦੇ ਉੱਤੇ, ਜਾਂ ਫਲਾਈਟ ਡਿਲੇਜ਼ ਜਾਂ ਫਲਾਈਟ ਕੈਂਸਲੇਸ਼ਨ ਦੀਆਂ। ਇਹ ਖਬਰਾਂ ਆਮ ਸੀ, ਅਸੀਂ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਇਹ ਸਾਂਝੀਆਂ ਕਰਦੇ ਰਹੇ ਹਾਂ ਔਰ ਬਹੁਤ ਸਾਰੀ ਫਰਸਟ੍ਰੇਸ਼ਨ ਆ 2022 ਦੇ ਵਿੱਚ ਰਹੀ ਆ। ਹੁਣ ਉਹਦੀ ਜਿਹੜੀ ਰਿਐਲਿਟੀ ਆ ਜਾਂ ਕੁਛ ਗੱਲਾਂ ਬਾਤਾਂ ਜਿਹੜਾ ਡਾਟਾ ਸਾਹਮਣੇ ਆਇਆ, ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਨੇ ਇਸ ਹਫ਼ਤੇ ਦੇ ਸ਼ੁਰੂ ਦੇ ਵਿੱਚ ਇੱਕ ਡਾਟਾ ਸਾਂਝਾ ਕੀਤਾ। ਏਜੰਸੀ ਇਹ ਕਹਿੰਦੀ ਆ, ਇਹ ਏਜੰਸੀ ਜਿਹੜੀ ਇੰਡੀਪੈਂਡੈਂਟ ਇੱਕ ਇਹਨਾਂ ਨੇ ਮਤਲਬ ਜੁਡੀਸ਼ੀਅਲ ਟ੍ਰਿਬਿਊਨਲ ਆ ਔਰ ਟਰਾਂਸਪੋਰਟੇਸ਼ਨ ਦਾ, ਉਹਨਾਂ ਨੇ ਦੱਸਿਆ ਆ ਜਿਹੜਾ ਕਿ ਜਿਹੜੀਆਂ ਕੰਪਲੇਂਟਸ ਸੀਗੀਆਂ ਏਅਰਲਾਈਨਸ ਦੇ ਵਿੱਚ ਬਹੁਤੀਆਂ ਜ਼ਿਆਦਾ ਅਪ੍ਰੈਲ ਤੇ ਸਤੰਬਰ ਦੇ ਵਿਚਕਾਰ ਆਈਆਂ। ਕੰਪਲੇਂਟ ਜਿਹੜੀ CTA ਨੇ ਦੱਸੀ ਹੈ ਇਸ ਮਾਮਲੇ ਦੇ ਵਿੱਚ, ਜਿਹੜੀ ਬਹੁਤੀਆਂ ਕੰਪਲੇਂਟਸ ਸਸਤੀਆਂ ਏਅਰਲਾਈਨਾਂ ਦੀਆਂ ਆਈਆਂ ਜਿਹੜੀਆਂ ਡਿਸਕਾਊਂਟਡ ਏਅਰਲਾਈਨਸ ਨੇ। ਅਪ੍ਰੈਲ ਤੋਂ ਸਤੰਬਰ 2022 ਦੇ ਵਿੱਚ ਕੈਨੇਡੀਅਨ ਟਰਾਂਸਪੋਰਟੇਸ਼ਨ ਅਥਾਰਟੀ ਨੂੰ 13.7 ਕੰਪਲੇਂਟਸ ਪਰ 100 ਫਲਾਈਟਸ ਆਈਆਂ ਫਲੇਅਰ ਏਅਰਲਾਈਨ ਦੀਆਂ। ਮਤਲਬ 100 ਫਲਾਈਟ ਦੇ ਪਿੱਛੇ 13.7 ਜਿਹੜੀਆਂ ਕੰਪਲੇਂਟਸ ਸੀ ਫਲੇਅਰ ਏਅਰਲਾਈਨ ਦੇ ਲਈ, 12.6 ਜਿਹੜੀਆਂ ਉਹ ਪਰ 100 ਫਲਾਈਟਸ ਸਵੂਪ ਏਅਰਲਾਈਨ ਦੇ ਲਈ। ਜਿਹੜੀ ਸਨਵਿੰਗ ਏਅਰਲਾਈਨ ਆ ਇਹਨੂੰ 8.6 ਕੰਪਲੇਂਟਸ ਪਰ 100 ਫਲਾਈਟਸ ਇਹਨਾਂ ਦੇ ਕੋਲ ਆਈਆਂ। ਇਸੇ ਤਰ੍ਹਾਂ ਵੈਸਟਜੈਟ ਦੀਆਂ 4.9 ਤੇ ਏਅਰ ਕੈਨੇਡਾ ਦੀਆਂ 3.6 ਕੰਪਲੇਂਟਸ ਪਰ 100 ਫਲਾਈਟਸ ਇਹਨਾਂ ਦੇ ਕੋਲ ਆਈਆਂ। ਤੇ ਜਿਹੜੀ ਏਅਰ ਟ੍ਰਾਂਜ਼ਿਟ ਆ ਇਹਨਾਂ 'ਚ ਸਭ ਤੋਂ ਲੋਐਸਟ ਕੰਪਲੇਂਟ 2.2 ਕੰਪਲੇਂਟਸ ਪਰ 100 ਫਲਾਈਟਸ ਆਈਆਂ। ਹੁਣ ਸਭ ਤੋਂ ਵੱਧ ਜਿਹੜੀਆਂ ਕੰਪਲੇਂਟ ਆ 2 ਫਲਾਈਟਾਂ ਦੀਆਂ ਆਈਆਂ, ਵੈਸਟਜੈਟ ਦੀਆਂ ਤੇ ਮਾਫੀ ਚਾਹੁੰਦੇ ਆ ਉਹਦੀਆਂ ਫਲੇਅਰ ਏਅਰਲਾਈਨ ਦੀਆਂ ਤੇ ਸਵੂਪ ਦੀਆਂ। ਇਹ ਦੋਵੇਂ ਫਲਾਈਟ ਸਸਤੀਆਂ ਬਹੁਤ ਨੇ। ਮੰਨ ਲਓ ਤੁਸੀਂ ਕੈਨੇਡਾ ਦੇ ਵਿੱਚ ਇੱਕ ਥਾਂ ਤੋਂ ਦੂਜੇ ਥਾਂ 'ਤੇ ਉੱਥੇ ਟਰੈਵਲ ਕਰਨਾ ਹੁੰਦਾ, ਕਈ ਵਾਰੀ ਕੁਛ ਡਾਲਰਾਂ ਦੇ ਵਿੱਚ ਹੀ ਫਲਾਈਟ ਹੁੰਦੀ ਇਹਨਾਂ ਦੀ ਵੀ। ਤੁਸੀਂ ਐਬਸਫੋਰਡ ਤੋਂ ਜਿਹੜਾ ਕੈਲਗਰੀ ਜਾ ਰਹੇ ਹੋ ਤਾਂ ਕਈ ਵਾਰੀ ਇਹ $30-35 ਦੀ ਟਿਕਟ ਹੁੰਦੀ ਹੈ ਸਿਰਫ, ਤੇ ਉਹ ਇੰਨੀ ਸਸਤੀ ਟਿਕਟ ਹੁੰਦੀ ਆ, ਪਰ ਜ਼ਿਆਦਾ ਇਹ ਡਿਸਕਾਊਂਟਡ ਨੇ ਏਅਰਲਾਈਨ। ਸਵੂਪ ਵੀ ਇਸੇ ਤਰ੍ਹਾਂ ਹੈ। ਸਵੂਪ ਵੀ ਕਈ ਵਾਰੀ ਤੁਸੀਂ ਇੱਥੋਂ ਐਬਸਫੋਰਡ ਤੋਂ ਐਡਮਿੰਟਨ ਜਾਣਾ ਤਾਂ $22 ਦੀ ਟਿਕਟ ਹੁੰਦੀ ਆ। ਉਹ ਜਿਹੜੀਆਂ ਇਹ ਇੰਨੀਆਂ ਸਸਤੀਆਂ ਹੁੰਦੀਆਂ ਵੀ ਲੋਕ ਇਹਦੇ ਵਿੱਚ ਟਰੈਵਲ ਬਹੁਤ ਜ਼ਿਆਦਾ ਕਰਦੇ ਆ ਵੀ ਜਿਹੜੀ 1.5 ਘੰਟੇ ਦੇ ਵਿੱਚ ਐਡਮਿੰਟਨ ਜਾ ਕੇ ਤੇ ਉੱਥੇ ਕਿਸੇ ਆਪਣੇ ਰਿਸ਼ਤੇਦਾਰ ਸੱਜਣ ਮਿੱਤਰ ਨਾਲ ਖਾਣਾ ਖਾ ਕੇ ਕਿਸੇ ਰੈਸਟੋਰੈਂਟ 'ਤੇ ਸ਼ਾਮ ਨੂੰ ਲੋਕ ਘਰ ਆ ਜਾਂਦੇ, ਕਿਉਂਕਿ ਜਿਹੜੀ ਟਿਕਟ ਹੀ ਉਹ $30 ਦੀ ਆ। ਪਰ ਸ਼ਿਕਾਇਤਾਂ ਵੀ ਸਭ ਤੋਂ ਵੱਧ ਇਹਨਾਂ ਦੇ ਵਿੱਚ ਆਈਆਂ। ਫਲੇਅਰ ਸਭ ਤੋਂ ਵੱਧ, ਮਤਲਬ 100 ਦੇ ਪਿੱਛੇ ਜੇ 100 ਫਲਾਈਟ ਸੀ ਤੇ 14 ਜਾਂ 13 ਦੇ ਵਿੱਚ ਕੋਈ ਨਾ ਕੋਈ ਕੰਪਲੇਂਟ ਆਈ ਆ। ਸਵੂਪ ਦੇ ਵਿੱਚ ਵੀ 12-13 ਦੇ ਵਿੱਚ ਆਈ ਆ। ਤੇ ਦੂਜੀਆਂ ਜਿਹੜੀਆਂ ਸੀਗੀਆਂ ਜਿੱਦਾਂ ਵੈਸਟਜੈਟ ਸੀਗੀ ਉਹਦੇ 'ਚ 5 ਕੁ ਸੀਗੀਆਂ ਤੇ ਏਅਰ ਕੈਨੇਡਾ ਦੇ ਵਿੱਚ 4 ਕੁ ਦੱਸਦੇ ਆ। ਤੇ ਇਹ ਹੁਣ ਜਦੋਂ ਉਹਨਾਂ ਨੇ ਡਾਟਾ ਜਿਹੜਾ ਤੋੜ ਕੇ ਸਾਹਮਣੇ ਲਿਆਂਦਾ ਜਾਂ ਉਹਨੂੰ ਕੈਟਾਗਰਾਈਜ਼ ਕਰਕੇ ਸਾਹਮਣੇ ਲਿਆਂਦਾ ਤਾਂ ਉਹਦੇ ਵਿੱਚੋਂ ਇਹ ਚੀਜ਼ ਜਿਹੜੀ ਸਾਹਮਣੇ ਆਈ ਆ। ਸਭ ਤੋਂ ਵੱਧ ਜਿਹੜੀਆਂ ਕੰਪਲੇਂਟਸ ਨੇ ਉਹ ਕਤਰ ਏਅਰਵੇਜ਼ ਦੀਆਂ ਆਈਆਂ, 24 ਕੰਪਲੇਂਟਸ 100 ਫਲਾਈਟਸ ਦੇ ਪਿੱਛੇ, 24.1 ਕੰਪਲੇਂਟਸ ਪਰ 100 ਫਲਾਈਟਸ। ਕਤਰ ਏਅਰਵੇਜ਼ ਤੋਂ ਬਾਅਦ ਜਿਹੜਾ ਹੈਗਾ ਆ ਉਹਦੇ ਤੋਂ ਬਾਅਦ ਜਿਹੜਾ ਇਹ ਜਿਹੜੀਆਂ ਬਾਹਰ ਦੀਆਂ ਏਅਰਲਾਈਨਸ ਨੇ ਉਹਨਾਂ ਦੇ ਵਿੱਚੋਂ ਆ ਕਤਰ ਦੀਆਂ 24 ਸਭ ਤੋਂ ਵੱਧ, ਤੇ ਕਤਰ ਤੋਂ ਬਾਅਦ ਦੂਜੇ ਨੰਬਰ 'ਤੇ ਉੱਤੇ ਟਰਕਿਸ਼ ਏਅਰਲਾਈਨ ਆ, ਇਹਦੀਆਂ 14.7 ਕੰਪਲੇਂਟਸ ਆਈਆਂ 100 ਫਲਾਈਟਸ ਦੇ ਪਿੱਛੇ। ਏਅਰ ਇੰਡੀਆ ਦੀਆਂ 13.7 ਆਈਆਂ, ਰਾਇਲ ਏਅਰ ਮੈਰੋਕ ਦੀਆਂ 13.3 ਆਈਆਂ, ਐਥਿਹਾਦ ਏਅਰਵੇਜ਼ ਦੀਆਂ 12.9 ਆਈਆਂ, TAP ਏਅਰ ਪੁਰਤਗਾਲ ਦੀਆਂ 13.7 ਕੰਪਲੇਂਟਸ ਆਈਆਂ। ਇਸੇ ਤਰ੍ਹਾਂ ਜਿਹੜੀਆਂ ਹੈਗੀਆਂ ਇਹ ਸਭ ਤੋਂ ਜ਼ਿਆਦਾ ਕੰਪਲੇਂਟਸ ਬਾਹਰਲੇ ਜਿਹੜੀਆਂ ਏਜੰਸੀਆਂ ਸੀਗੀਆਂ ਏਅਰਲਾਈਨ ਸੀਗੀਆਂ ਉਹਨਾਂ ਦੀਆਂ ਸਾਡੇ ਕੋਲ ਆਈਆਂ। ਔਰ ਬਹੁਤ ਜ਼ਿਆਦਾ ਇਸ ਵੇਲੇ ਲੋਕਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ। ਕਈ ਜਿਹੜੀਆਂ ਸ਼ਿਕਾਇਤਾਂ ਸੀ ਲੋਕਾਂ ਦੀਆਂ ਕਿ ਸਾਡਾ ਸਮਾਨ ਲੇਟ ਹੋ ਰਿਹਾ, ਕਿਸੇ ਦਾ ਕੁਛ ਲੱਭ ਨਹੀਂ ਰਿਹਾ, ਕਿਸੇ ਦੀਆਂ ਫਲਾਈਟਸ ਡਿਲੇ ਹੋ ਰਹੀਆਂ। ਫਿਰ ਇਹ ਵੀ ਹੋਇਆ ਕਿ ਇਹ ਪੇ ਕਿਹਨੇ ਕਰਨਾ ਆ ਤੇ ਜਾਂ ਜਿਹੜਾ ਇਹਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਜਾ ਸਕਦਾ ਆ। ਏਅਰਲਾਈਨਸ ਦੇ ਕੇਸ ਚੱਲੇ ਲੋਕਾਂ ਦੇ ਨਾਲ ਕੰਪਨਸੇਸ਼ਨ ਦੇ ਮਾਮਲੇ ਦੇ ਵਿੱਚ, ਪਰ ਕੈਨੇਡਾ ਦੇ ਵਿੱਚ ਜਿਹੜੇ ਕੈਰੀਅਰ ਸੀਗੇ ਉਹਨਾਂ ਦੇ ਵਿੱਚ ਜਿਹੜੀਆਂ ਡਿਸਕਾਊਂਟਡ ਫਲਾਈਟਸ ਏਅਰਲਾਈਨਸ ਨੇ ਉਹਨਾਂ ਦੇ ਵਿੱਚ ਕੰਪਲੇਂਟਸ ਸਭ ਤੋਂ ਜ਼ਿਆਦਾ ਇਸ ਵੇਲੇ ਆਈਆਂ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।